चर्चा सत श्री अकाल जी। प्रोग्राम चर्चा दे विच तुहाडा स्वागत। प्यारे दर्शको, अजकल चोणां दा मौसम है। चोण दे नाल नाल दल बदलियां दा भी मौसम अजकल जोड़ां ते है। तुसीं इह देखो, पंजाब च पिछले दिन ही कोई सोच सकदा सी कि जिहड़ा बार बार ये गल कहदा सी कि मैं शहीद आजम बेअंत सिंह दा पोता है, वह दल बदली करके चलिया गया। रवनीत बिट्टू तीन बार दा सांसद, कला ही नहीं, उदू पहला उस परिवार दा तेज प्रकाश सिंह, इन्हों की भूआ गुरकमल कौर, पता नहीं किन्ना किन्ना पार्टी ने उन्होंने नवाजिया। तो हुण उह कहिंदे नहीं, मैं भारतीय जनता पार्टी का सिपाही बनना, बन गया। इसे तरह हाले गलबात चल ही रही थी, रवनीत बिट्टू के रिएक्शन ही आ रहे थे, तो कह रहे थे उन्होंने पार्टी वाले जी इन्हों जो घड़े घड़ाए गल, लोग कदे नहीं माफ करे। लोग जो किसी पार्टी चाहते उदो ही कहते थे कदे नहीं माफ करे, जो कोई दूजी पार्टी चाहते स्वागत है जी, घर वापसी होगी, बड़ा कुछ उदो कहा जाता है। तो फिर उस वेले वड्डी खबर आती है। खबर की आती है? सुशील रिंकू एम पी, अकलौता एम पी आम आदमी पार्टी का, पार्टी छड़ के चलिया गया। वो भी छोड़ो, एक एमएलए जिहदा हले तीन साल पए ने, उन्हें सीतल अंगराल, उन्हें भी जिहड़ा है इस्तीफा दिता, तो इधर आ गया। तो हुण जो इस तरह के हालात के विच, इहदों पहला भगतप्रीत जी पी, राज कुमार चब्बेवाल, बड़ी लंबी लिस्ट है। तो कल तो बड़े हैरानी वाली गल सी, तो मैनूं गल सवाल चंगा लग्या लोगों का, जदों सुशील रिंकू ते शीतल अगराल दे बाहर नारे लग रहे सी घरां ते दफ्तरां ते कि तुसीं इह गदार ने, ते उदों मैनूं हैरानी होई वी जिहड़ा कुछ पहलां अप्रैल च आया सी सुशील रिंकू, उह उदों वी गदार सी, हुण भारतीय जनता पार्टी चले गए गदार है। जदों किसी होर तुहाडी पार्टी जाए फिर गदार नहीं। बड़े लोग इस तरह के हालात दे विच बड़े रिएक्शन आए। एक प्रोग्राम कीता मैं कि जी ये तो कोई कानून बन सकता है, रोकया जा सकता है कानून का। भाई पहले भी एक विधानसभा का तो बनया होया है, आप देखिया नहीं, उस कानून के अधीन छे बंदे कढ़े ने हिमाचल प्रदेश के, जिन्होंने भारतीय जनता पार्टी ज्वाइन कर ली। कांग्रेस एम एल ए छे महीने पहला, तो हुण जिमनी चोण च भारतीय जनता पार्टी वालों लड़े, कानून हैगा दल बदलियां का। हाँ, ये गल जी तुसी की है, भी चलो तो उन्होंने ही है जे जिते हुए ने। हाँ, जे कोई पार्टी चेंज करता है उहदे च दो साल तीन साल का कोई इस तरह का पीरियड हो जिहदे च उह उहनूं कोई अहुदा ना देवे, सोचा जा सकदा है। चोण कमिशन कानून तो बड़े सोचे जा सकते हैं, जिहनूं असीं कह रहे मैनीफेस्टो भी लीगल हो सकता है जां होना चाहिए, रिकॉल करन दी भी जिहड़ी है होनी चाहिए है, हक होना चाहिए वोटर नूं। गल्लां तां बहुत होनियां चाहिए ने लोकतंत्र च, लेकिन एक गल होर भी है। मान लो जे कोई चोण कमिशन जां कानून कोई जां सरकारां कुछ नहीं कर दियां, वोटरां दे हत्थ तां बहुत कुछ है। वोटर जे वोटरां नूं लगदा है गलत ने, तां वोटर वोट ना पाउण, वोटर क्यों वोट पाउंदे ने फिर? ये भी तो लोकतंत्र दे अगले ने पार्टी छड्डी, हुण सुशील रिंकू ने पार्टी छड्ड के जिहड़ा इल्जाम लाया है, वह तो मैनूं लगदा वोटरां नूं उहने अपील ही करती किस्म की, क्या जी मैं तां छड्डी है, इन्होंने डेरा बल्लां दे 25 करोड़ नहीं दिते, तो हम डेरा बल्लां नाल बड़ी जिहड़ी है जनता जुड़ी हुई है, उत्थे उहदे फॉलोअर बहुत ने, उह तां उन्होंने अड्रैस कर गया। बहुत कुछ सियासत च चल रहा, इहदी चर्चा कर रहे हैं आपां, ते चर्चा करन लई जिहड़े मेहमान जुड़े ने उन्हां च अज दो जिहड़े नॉन पोलिटिकल निरपक्ष टिप्पणी कर दे तौर ते मेहमान आए ने, उन्हां च सतपाल सिंह सिद्धू साहब जिहड़े साबका पुलिस अफसर ने, एस एस पी रहे ने, ते नाल साडे कोल इक इस खिते दे सब तो पुराने वड्डे अंग्रेजी अखबार दे रिपोर्टर सीनियर पत्रकार महेश शर्मा जी साडे नाल ने, ते चार पोलिटिकल पार्टीज दे जिहड़े नुमाइंदे ने, उन्हां च आम आदमी पार्टी वल्लों एडवोकेट शशिवीर शर्मा जी ने, कांग्रेस की नुमाइंदगी कर रहे हैं जसप्रीत नरवाल साहब, और सरदार हरजीत सिंह भुल्लर साहब ने श्रोमणी अकाली दल वल्लों, और एडवोकेट राकेश नारायण भारतीय जनता पार्टी वल्लों इस प्रोग्राम शामिल ने। तुहाडा सब का बहुत बहुत स्वागत। एडवोकेट शशिवीर शर्मा जी ये गदार ने जिहड़े छड्ड के चले गए? सर गदारी जदों भी
कोई बंदे क्योंकि वर्करा की मेहनत लगी होंगी है, क्योंकि उस समय के जो एक बंदा एमएलए इलेक्शन हारिया होवे उन्हें वर्कर आपकी मेहनत के नाल एमपी बना देन, तो कितने ना कि वर्करा के मन के मलाल रहा है, तो वर्करा के प्रति वो गदार शब्द जरा वो सूटेबल है, उस कोई दो राय नहीं है। क्योंकि जिन्ना मान सत्कार आम आदमी पार्टी ने उस इंसान को दिता, चाहे वह हारे हुए थे, फिर भी आम आदमी पार्टी ने एक वर्कर ने अपनी मेहनत की, दोवें सीएम्स ने मेहनत की हल्के जाके। सो उन्हों का अज अपना निजी डिसीजन है, जो डिसीजन चंगा होंगे माड़ा होंगे आवे टाइम से पता लग जाइए, क्योंकि बीजेपी हैबिचुअल हैगी है, बीजेपी को पहली बार नहीं हो रहा, पंजाब तो हूँ स्टार्ट हुए हैं, 2022 के भी इन्होंने इदा ही किया, कांग्रेस तो कैप्टन अमरिंदर सिंह लै गए थे, होर भी काफी व्डे व्डे जे लीडर्स लै गए थे, पर वो बावजूद भी रिजल्ट की सी लोगों सामने है, कोई गल नहीं है। एडवोकेट शर्मा जी, एडवोकेट जी, जेड़ा गोल्डी कंबोज अमनदीप छीना, इन्होंने सबने इल्जाम लाए ने 25-25 करोड़, ये की चीज है? मैं उससे गलते आ रहा जी, जेडे लगातार बीजेपी हैबिचुअल हैगी है, बाकी स्टेटा तो चलता रहा, चाहे मध्य प्रदेश से, चाहे गोवा से, चाहे महाराष्ट्र से, हूँ अज चाहे गोल्डी कंबो ने, चाहे बाकी साढ़े एमएलए ने, उन्होंने फोन नंबर तक जनता कर दिता है, एक सेवक नाम का बंदा जो इन्होंने वालों कोई कॉल करता है तो ऑफर्स दे रहा है वक् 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 करोड़ रुपये दिया, हूँ वो पैसे कितों आते हैं, किदा मैनेज करते हैं, इलैक्ट्रोनल बोंड वाले पैसे ने कि होर पैसे ने कि किसी होर जे पूंजीपतियों जिन्हें माफ किए गए 14 लाख करोड़ रुपया कि उन्होंने थ्रू पैसे देने ने, की सिस्टम की है लोग जानना चाहते हैं। आखिरी सवाल, यह तो ठीक है गल हो रही है, एडवोकेट शर्मा जी, जो कोई इस तरह दल बदली करके जिन्होंने थोड़ी पार्टी के बहुत सारे वर्कर गदार कहते हैं, उन्होंने वोटर वोट पावे या ना पावे? सर बेसिकली जेड़ा भी कोई इस तरह की गदारी करके, इस बार गदारी वर्ड क्यों यूज किया जा रहा वाली साहब, रीजन है कि वह पोलीटिकल पार्टी जा रहे हैं जिसके खिलाफ लगातार 700 तो वह किसान शहीद हुए, वह बोलते रहे, वक् वक् इल्जाम लाते रहे, पंजाब की जवानी तो किसानी बदनाम कर दी इन्होंने पूरी एडवोकेट शर्मा जी, आप नतीजे तक पहुंचना चाहते हैं किसी से, तुम सिंपल दसो ए बंद वोटर वोट पावे या ना पावे? यहोजे बंद लोग बिल्कुल वोट नहीं पाएंगे जो तो वोट इलेक्शन बिल्कुल पता लगेगा, मतलब गुरप्रीत जीपी को वोट नहीं पानी भाई, इन्होंने आप ही कह रहे हैं, तो कल जो राजकुमार चबेवाल जाने उन्होंने भी नहीं वोट पानी, यह मतलब तो यही हो गया सर, यह मतलब मैं तुम्हें कह रहा कि तुम सर प्रोफेसर हो, तुम ट्विस्ट एंड टर्न करना जानते हो, पर मेरा कहने का मकसद है वा कि गद्दारी कि शब्द के नाल हो रही है, कि पोलीटिकल पार्टी जी पंजाब का भाण कर दे रही है, लोगों के इमोशन इस करके उन्होंने जुड़े ने, वह पोलीटिकल पार्टी है जिसके खिलाफ एक पूरे पंजाब के रोष हैगा है, इस करके लोग उसे वर्ड यूज करते पे ने, बाकी आम आदमी पार्टी की एग्जिस्टेंस 2012 से ही, 2012 थोड़ा पक्ष आ गया, तुसी आपां आउणे दुबारा जे कोई सवाल आउंदा उह वी थोड़े कोल लैके आवांगे। भुल्लर साहब, किवें लगदा है जिहड़ा सवाल इन्हां नूं कीता है, वोटर रोकण कानून रोके, जिन्हां नूं कोई गदार कहिंदा दल बदलियां करदे उन्हां नूं वोटां पाउणियां चाहीदियां ने जां वोटरां नूं सब सिखावे, किवें लगदा तुहानूं? वालिया साहब, इत्थे ते चोरां नूं मोहर पई जा रहे है, ये हालात होए हुए पंजाब दे विच, 2000 रुपए दिन पहला भगवंत मान साहब तो उन्होंने पार्टी थापिया मार रही थी, देखो चप्पेवाल लै आता मौजूदा कांग्रेस तो अभी हूँ दो दिन बाद दूसरे थापिया मार रहे हैं, ये चोरों मोर पैन वाला काम होया है। और मैं तो कहना बिल्कुल गल ठीक कह रहे हैं कि जेडे इन्होंने लैके आते हैं उन्होंने बिल्कुल वोट नहीं पानी चाहिए, चाहे वह जीपी हो, चाहे वह फिर चप्पेवाल हो, चाहे हूँ जे कहते भी बीजेपी च गए ने उन्होंने टिकटा दे देते उन्होंने वोट नहीं पैनी चाहिए, बिल्कुल ठीक गल है। तो जिदन रिंकू लैके आए थे उदन कहते वोट दो इन तुम, हूँ ये कहते अं जिता के भेजा सी, पर दो पासे थोड़ा गल हो सकती है भी, एक पासे तुम आप डाके मारते फिरते हो तो जो ते घर से डाका वाजे फिर तुम पिटते हो भी ना जी, ना इन्होंने वोट ना पाए जो सू छ के गए हैं, तुम जिन्होंने मर्जी लाए उन्होंने वोट दे दो, तुम वोटा मंगते फिरते उन्होंने वास्ते। गल है वालिया साहब, दोनों पार्टियां चाहे बीजेपी है चाहे आम आदमी पार्टी है, दोनों के कोल कैंडिडेट हम कैंडिडेट इधर उधर खिंचनी पैणगे ना, तो अच्छ तरीका है भी कांग्रेस तो कैंडिडेट खिंच लो, कोई अंदर चली बीजेपी से कुछ ये ले फिरते हैं, तो जी रही होंगी वो भी शायद सज्जे खब्बे हो रहे, टाइम बड़ा लंबा पे है, बड़े लोग उडारियां मार जाएंगे क्योंकि चीने कबूतर। चलो आप यही सवाल भुल्लर साहब, यही सवाल भुल्लर साहब, यही सवाल आप एडवोकेट नारंग करते हैं, उन्होंने पुछते हैं उन्होंने पार्टी च गए ने
कि जेड़े दल बदलू होंगे ने इन्हों की पार्टी तो खैर गिनती पंजाब ही बड़ी होगी, कांग्रेस तो खाली करती इन्होंने। तुम लिस्ट कैप्टन तो जो शुरू कर लिए, कैप्टन कैप्टन का पूरा परिवार तो प्रनीत कौर जी, उदू बाद देख लो तुम केवल ढिलो, राणा सोढी, सुनील जाखड़, आहोर जी रवनीत बिट्टू, तो बड़े मैं बड़े नौ दसे ने आम बंदे दे नहीं। ते जे कित यह गल मनी जाए भुल्लर साहब की भी इन्हों वोटा ना पैन, फिर तो दल बदली कोई ना करे, लेकिन वोटर के हाथ च बड़ा कुछ होंगे। एडवोकेट लोकेश नारंग साहब, देखो कि दल नू शब्द ठीक नहीं है, ते तराज है, क्योंकि भारतीय जनता पार्टी पंजाब इस बार कल लड़ रहे हैं। थोड़ी थोड़ी आवाज नारंग साहब कट रही है, थोड़ी आवाज कट रही है, जा तो तुम ठीक करो। मैं दोबारा आऊंगा, मैं एक बार फिर ट्राई करूं, मैं इन द मीन टाइम रही है, थोड़ी आवाज नहीं ठीक कर रही, नहीं आवाज नहीं ठीक कर रही। मैं नरवाल साहब को जाना है यही सवाल लेके, नरवाल साहब किवें देखते हो इस तरह के हालात च, वोटर के हाथ कुछ है या कानून से ही ठीक करनी पड़ेगी? देखो जो इस टाइम दे विच हालात पंजाब दे विच बने ने, पहला इदा दे हालात जां इदा दल बदलू जिहड़े काम सीगे पहला इन्ने ज्यादा पद्धर ते नहीं हुंदे सी जिन्ने इस वार हो रहे ने। तुसीं देखा कि तुसीं सब तो वड्डी गल कि जदों रवनीक बिट्टू गया तो सारे ने कांग्रेस नूं कहा कि रवनीक बिट्टू कांग्रेस दे विचों चला गया, ठीक है चला गया, उन्हें किसी नाल गद्दारी नहीं की, उन्हें पंजाब दे नाल गद्दारी की है, कल्ली कांग्रेस दे नाल गद्दारी नहीं हैगी, उन्हें अपने दादे नाल गद्दारी की है, उन्हें अपने परिवार के नाल गद्दारी की है, कि गुरकीरत कोटी छड़ के गए, कि जिस दिन जिंदा ला के जा रहे थे भारत भूषण आशू जी छड़ के गए, और उन्हां दी साफ तौर पर इंटरव्यू आई हैं, जिहड़ा बंदा जिस वेले हुण भाजपा च जाके आले दुआले देखण के नाल सज्जण मित्र नहीं खड़े, नाल सपोर्ट करन वाले नहीं खड़े, तो फिर उन्हां नूं आप नूं समझ लगेगी ये डिसीजन किस तरीके दा लिया। दूजी गल इस बार रवनीक बिट्टू जिहड़े सीगे वैसे भी जिहड़े कांग्रेस के लुधियाने तो कैंडीडेट नहीं हो रहे थे, क्योंकि क्रेडिबिलिटी लोगों के विच उन्नी नहीं बना पाए, क्योंकि तीन बारी जो तुसी किसी नूं एमपी लई नवाज दिंदे हो, तुसी जिदा कि पहला उन्होंने परिवार का नाम लिया, मंत्री पद भी रहे ने परिवार के विच, एमएलए दीआं सीटां भी रहीआं ने, क्योंकि शहादतां हुंदीआं ने पंजाब लई, उन्होंने पंजाब ते कांग्रेस की परिवार की बहुत वड्डी कुरबानी सी, और वह कुरबानी अज भी भुलाई नहीं जा सकती, ना शहीद आदम सिंह भुलाया जा सकता। नरवाल साहब के मुद्दे से आईए, मुद्दा अज का अपना यह है कि दल बदली रुकनी चाहिए, कोई कानून बनना चाहिए, जब वोटर नूं सब सिखाउणा चाहिए, इहदे बारे आपकी स्टेटमेंट ते आ रहा। मैं दस रहा कि यह किस तरीके हुंदा है अज की डेट दे विच, देखो पंजाब दे विच जिस तरीके दे नाल दल बदलियां हो रही ने, जिस तरीके दे नाल भाजपा दे विच जाया जा रहा, यह पंजाब दे लोकां लई चंगा संकेत नहीं है। जिहड़ी भाजपा अज दल बदलुआं नूं लैके जा रही है, और उन्हां कोलों जे पंजाब दे विच अपनी लीडरशिप जनरेट नहीं हो रही, जिहड़े पुराने जिदा कि नारंग सिंह बैठे ने, इन्हां वर्गे लीडर जे अज इन्हां नूं भाजपा साइडलाइन कर रही है, तो यह पंजाब दे लोकां लई दे भविख दे लई वधिया हो रहा कि दल बदलुआं दे चेहरे सामने आ रहे ने। आने वाले समय दे विच चाहे वह कांग्रेस पार्टी है, नवे लीडर मोहरे आउणगे, नवे मुंडियां नूं मौका मिलेगा, नवे चेहरे पंजाब लई मोहरे आउणगे, और इन्हां नूं लोग बकायदा तौर दे उत्ते, क्योंकि सोशल मीडिया दा जमाना, तुहाडे वी चैनल दे उत्ते असीं आ के बैठे हाँ, लोग फेसबुक इंस्टाग्राम एक्स अकाउंट सारिआं दे उत्ते एक्टिव ने, और यह कोई चंगी संकेत नहीं। चाहे कोई भी साडी पार्टी च जे कोई जांदा है, चाहे वह आम आदमी पार्टी चो रिंकू गया है, चाहे अज मौजूदा तौर दे उत्ते इक एमएलए तैनूं लोकां ने जिता के एमएलए भेजिआ है, तैनू लोगों ने लोगों का खर्चा होया है कि सीट के उत्ते इलैक्शन कमीशन ने स्टेट तो खर्चा लिया, साढ़े टैक्स की विचों खर्चा गया है, तैनू नहीं पार्टी के उत्ते भरोसा, तीन साल ठहर के तू रिजाइन कर ला। जे जे नैतिकता वाली गल देखिए, तू जो अज तू पंजाब नू दुबारा फिर चाहे वह रुपया 2 करोड़ का खर्चा हो, चाहे रुपया करोड़ का खर्चा हो, पंजाब के लोगों के उत्ते बोझ पाने वाली गल तो करती है उस बंदे ने, और भाजपा भी इस चीज की जो तुम बंदा ले जाना है, तुम अल्टीमेटली पंजाब के लोगों के हित की गल कर रहे हो, और पंजाब के लोगों की जेब का पैसा तुम इलैक्शन च मुड़ के बाई इलैक्शन के लगाने की गल कर रहे हो। सो यह बिल्कुल सही नहीं है, पंजाब के वोटर बहुत जागरूक हो चुके हैं, और ये कोई दो राय नहीं है कि पिछले समय च भी जिन्होंने दल बदले ने, चलो बाई इलैक्शन हमेशा जी मौजूदा सरकार होंगी है वो जो होंगे प्रभाव होंगे, वो प्रभाव के जित गए गल वक्री है,
पर होने वाली जिहड़ी इलेक्शन है ये लोगों ने अपना मत आप समझ के पाउणा है। चलो ठीक है नरवाल साहब आप देखी जे एडवोकेट नारंग साहब की आवाज ठीक हुई है। हाँ जी नारंग साहब नहीं मेरा ख्याल है कि नारंग साहब हाले संपर्क नहीं मेरे शर्मा जी तुसी किवें देख रहे हो पोलिटिकल पार्टी दी गल्लां कुछ सुनियां ने तुसी किवें देखदे हो सारी गलबात नूं जां लोक किवें देखदे ने जिन्हां नाल तुहाडा राबता हुंदा है कि वोटर ही जवाब देन जां अड़ीकण कानून बने तां देखी जाऊगी गल। डॉक्टर साहब आइडियलिज्म दी गल तां आपां नूं हुण भुल्ली जाणी चाहीदी है ਇਹ ਨੌਮ ਬਣ ਗਿਆ ਜਿਹੜੀ ਗੱਲ ਚੱਲ ਰਹੀ ਹੈ। ਆਈਡੀਅਲੀ ਕੀ ਹੋਣਾ ਚਾਹੀਦਾ ਹੈ ਕਿ ਜੇ ਮਤਲਬ ਵੀ ਕੋਈ ਦਲ ਬਦਲਣ ਦੀ ਗੱਲ ਆਉਂਦੀ ਹੈ ਜਾਂ ਤਾਂ ਕੋਈ ਆਈਡੀਓਲੋਜੀ ਦੀ ਗੱਲ ਹੁੰਦੀ ਜਾਂ ਕਿਸੇ ਕਿਸਮ ਦੀ ਡਿਸਸੈਟੀਸਫੈਕਸ਼ਨ ਹੋਵੇ ਉਹਦੇ ਤੋਂ ਕੋਈ ਵੀ ਕਾਰਨ ਹੋਵੇ ਲੇਕਿਨ ਮੌਜੂਦਾ ਹਾਲਾਤ ਦੇ ਵਿੱਚ ਕਾਰਨ ਨਿੱਜੀ ਨਹੀਂ ਜਿਹੜਾ ਵੋਟਰ ਹੈ ਜਾਂ ਮਤਲਬ ਪਾਰਟੀ ਆਰਗੇਨਾਈਜੇਸ਼ਨ ਹੈ ਉਹਨੂੰ ਇਸ ਚੀਜ਼ ਦਾ ਪਤਾ ਨਹੀਂ ਹੋਣਾ ਚਾਹੀਦਾ। ਜਿਹੜੀ ਚੀਜ਼ ਇਸ ਵੇਲੇ ਪੋਸੀਬਲ ਨਹੀਂ ਹੈ ਘੱਟੋ ਘੱਟ ਇਸ ਇਲੈਕਸ਼ਨ ਦੇ ਵਿੱਚ ਗਾਹਾਂ ਨੂੰ ਜ਼ਰੂਰ ਹੋਣੀ ਚਾਹੀਦੀ ਹੈ। ਇਹ ਘੱਟੋ ਘੱਟ ਮਤਲਬ ਵੀ ਇਸ ਤਰ੍ਹਾਂ ਦਾ ਰੂਲ ਜ਼ਰੂਰ ਬਣਨਾ ਚਾਹੀਦਾ ਕੋਈ ਕਾਨੂੰਨ ਬਣਨਾ ਚਾਹੀਦਾ ਹੈ ਕਿ ਜਿਹੜਾ ਪਾਰਟੀ ਡਿਫਲੈਕਟ ਕਰਦੇ ਆ ਰਿਹਾ ਤਾਂ ਉਹ ਘੱਟੋ ਘੱਟ ਕੁਝ ਮਿੱਥੇ ਸਮੇਂ ਤੋਂ ਪ੍ਰਾਇਮਰੀ ਮੈਂਬਰ ਤਾਂ ਹੋਵੇ ਨਾ ਜਿਹੜੀ ਪਾਰਟੀ ਤੋਂ ਉਹਨੂੰ ਲਾਂਚ ਕਰ ਰਹੀ ਹੈ ਉਹਦਾ ਘੱਟੋ ਘੱਟ ਮੁੱਢਲਾ ਮੈਂਬਰ ਹੋਵੇ ਉਹਦੇ ਵਾਸਤੇ ਕੋਈ 4-6 ਮਹੀਨੇ ਸਾਲ ਦਾ ਕੋਈ ਮਤਲਬ ਵਕਫਾ ਜਿਹੜਾ ਹੈ ਮਤਲਬ ਫਿਕਸ ਹੋਣਾ ਚਾਹੀਦਾ ਜਿਹੜਾ ਹੁਣ ਨਹੀਂ ਹੋ ਸਕਦਾ। ਨੰਬਰ 2 ਜਿਹੜੀਆਂ ਪਾਰਟੀਆਂ ਨੇ ਲੈਫਟਿਸਟ ਨੂੰ ਦੇਖੋ ਤੁਸੀਂ ਜੇ ਉਹਨਾਂ ਨੂੰ ਕੋਈ ਛੱਡ ਕੇ ਵਾਪਸ ਆਉਂਦਾ ਤਾਂ ਵਾਪਸ ਆਉਂਦਾ ਜਿਹੜਾ ਉਹ ਮੁੜ ਕੇ ਦਰੀਆਂ ਵਿਛਾਉਂਦਾ ਉਹਨੂੰ ਟੌਪ ਤੇ ਨਹੀਂ ਬਿਠਾਉਂਦੇ ਲੇਕਿਨ ਜਿਹੜੀਆਂ ਮਤਲਬ ਦੂਸਰੀਆਂ ਪਾਰਟੀਆਂ ਨੇ ਉਹਨਾਂ ਨੇ ਰਵਾਇਤ ਪਾਤੀ ਕਿ ਵੀ ਜੋ ਬਾਰਗੇਨਿੰਗ ਪਾਵਰ ਜਿਹਦੀ ਜ਼ਿਆਦਾ ਹੈ ਉਸ ਨੂੰ ਮਤਲਬ ਵੀ ਉਹ ਐਡਜਸਟ ਕਰਨ ਲੱਗ ਗਏ। ਰਹੀ ਗੱਲ ਜਿਹੜੀ ਵੋਟਰ ਦੀ ਈਵਨ ਕੋਰਟ ਨੇ ਵੀ ਇਹ ਹਿੰਟ ਦਿੱਤਾ 2019 ਦੇ ਵਿੱਚ ਮਹਾਰਾਸ਼ਟਰ ਕੋਰਟ ਨੇ ਉੱਥੇ 3 ਮੰਤਰੀ ਨੇ ਜਿਹੜੇ ਮਤਲਬ ਡਿਫਲੈਕਟ ਹੋ ਕੇ ਮਤਲਬ ਬਣੇ ਸੀ ਤਾਂ ਉਹਦੇ ਕੇਸ ਦੇ ਵਿੱਚ ਉਹਨਾਂ ਨੇ ਉਹਨਾਂ ਮੰਤਰੀ ਉਹਦੀ ਜਿਹੜੀ ਮਿਨਿਸਟਰਸ਼ਿਪ ਆ ਉਹ ਨਹੀਂ ਵਾਪਸ ਕੀਤੀ ਲੇਕਿਨ ਕੋਰਟ ਨੇ ਬੜਾ ਹਿਸਾਬ ਨਾਲ ਇਹ ਕਿਹਾ ਕਿ ਜਿਹੜਾ ਵੋਟਰ ਹੈ ਉਹ ਸੁਪਰੀਮ ਪਾਵਰ ਹੈ ਵੀ ਵੋਟਰ ਨੂੰ ਜ਼ਰੂਰ ਇਸ ਗੱਲ ਦਾ ਜਵਾਬ ਦੇਣਾ ਚਾਹੀਦਾ ਜਿਹੜਾ ਵੋਟਰ ਹੈ। ਇਸ ਕਰਕੇ ਮਤਲਬ ਵੀ ਜੇ ਕੋਰਟ ਤੇ ਆਪਾਂ ਮਤਲਬ ਪਬਲਿਕ ਦੀ ਗੱਲ ਕਰੀਏ ਇਹ ਤਾਂ ਹੁਣ ਬਾਲ ਹੈ ਜਿਹੜੀ ਇਟ ਇਜ਼ ਇਨ ਦੀ ਕੋਰਟ ਆਫ ਵੋਟਰਸ ਵੋਟਰ ਕੋਲ ਟਾਈਮ ਹੈ ਬਿਲਕੁਲ ਉਹਨਾਂ ਦੀਆਂ ਮੋਸ਼ਨ ਜੁੜੀਆਂ ਹੋਈਆਂ ਨੇ ਪੁਰਾਣੇ ਬੰਦਿਆਂ ਦੇ ਨਾਲ ਬਿਲਕੁਲ ਮਤਲਬ ਉਹਨਾਂ ਨੂੰ ਓਪਰਚੁਨਿਸਟ ਬੰਦੇ ਆ ਜਿਹੜੇ ਉਹਨਾਂ ਨੂੰ ਮਤਲਬ ਜਿਹੜੇ ਚਾਹੇ ਪੁਰਾਣੀ ਪਾਰਟੀ ਆ ਚਾਹੇ ਨਵੀਂ ਹੈ ਰੋਸ ਦੋਨਾਂ ਨੂੰ ਹੈ ਜਿਹੜੇ ਜਿਹੜੀ ਪਾਰਟੀ ਚੋਂ ਜਾ ਰਹੇ ਆ ਉੱਥੇ ਵੀ ਤਾਂ ਸੀਨੀਅਰ ਬੈਠੇ ਨੇ ਉਹਨਾਂ ਨੂੰ ਜਾ ਕੇ ਮਤਲਬ ਵੀ ਉਹ ਇੱਕ ਤਰ੍ਹਾਂ ਦੀ ਡੀਗ੍ਰੇਡੇਸ਼ਨ ਫੀਲ ਹੁੰਦੀ ਹੈ ਤਾਂ ਨੈਚੁਰਲੀ ਮਤਲਬ ਵੀ ਇਸ ਵੇਲੇ ਜਿਹੜੀ ਵੋਟਰ ਨਹੀਂ ਇਕੱਲਾ ਉਹ ਪਾਰਟੀ ਦੇ ਸਪੋਰਟਰ ਨੇ ਜਿਹੜੇ ਉਹ ਵੀ ਮਤਲਬ ਇਸ ਚੀਜ਼ ਨੂੰ ਮਤਲਬ ਸੀਰੀਅਸਲੀ ਲੈਣਗੇ। ਸੋ ਮੈਂ ਮਹਿਸੂਸ ਕਰਦਾ ਕਿ ਵੀ ਮਤਲਬ ਵੀ ਅਲਟੀਮੇਟਲੀ ਜਿਹੜਾ ਮੌਜੂਦਾ ਸੀਨ ਹੈ ਇਹਦੇ 'ਚ ਤਾਂ ਵੋਟਰ ਦੇ ਕੋਲ ਹੀ ਪਾਵਰ ਹੋਣੀ ਚਾਹੀਦੀ ਹੈ ਕਿ ਵੋਟਰ ਹੈ ਜਿਹੜਾ ਇਸ ਗੱਲ ਦਾ ਜਵਾਬ ਦੇਵੇ ਉਹਦੀ ਜਿਹੜੀ ਆਪਦੀ ਭਾਵਨਾ ਹੈ। ਬਿਲਕੁਲ ਤੁਸੀਂ ਸ਼ਾਇਦ ਠੀਕ ਹੀ ਇਹ ਜਿਹੜਾ ਪਾਰਟ ਆਊਟ ਕੀਤਾ ਜਿਹੜੀ ਗੱਲ ਦੂਜੀ ਕਹੀ ਹੈ ਮਹੇਸ਼ ਸ਼ਰਮਾ ਜੀ ਨੇ ਪਹਿਲੇ ਦਰਸ਼ਕੋ ਵੀ ਮੌਕਾ ਪ੍ਰਸਤ ਬੰਦੇ ਮੌਕਾ ਪ੍ਰਸਤੀ ਸਮਝੌਤਾਵਾਦੀ ਬੰਦੇ ਤੇ ਜਾਂ ਸਿਧਾਂਤਵਾਦੀ ਬੰਦੇ ਇਹਨਾਂ ਚ ਲੱਭੋ ਤੁਸੀਂ ਜੇ ਪੂਰੇ ਨਹੀਂ ਲੱਭਦੇ ਜਿਹੜੇ ਜਦੋਂ ਕਈ ਵਾਰੀ ਸਾਨੂੰ ਸੰਪੂਰਨਤਾ ਵੈਸੇ ਕੋਈ ਵੀ ਨਹੀਂ ਹੁੰਦਾ ਜਿਹੜੇ ਘੱਟ ਨੇ ਚਲੋ ਮੰਨ ਲਓ ਇਮਾਨਦਾਰ ਵੀ ਵੜਦੇ ਘੱਟ ਬੇਈਮਾਨ ਚੁਣ ਲਓ ਤੇ ਪਰ ਚੁਣਨਾ ਤਾਂ ਵੋਟਰਾਂ ਨੇ ਆ ਨਾ ਤੇ ਵੋਟਰਾਂ ਦੇ ਹੱਥ ਕਾਫੀ ਕੁਛ ਹੈ। ਤੋ ਇਹ ਤੇ ਜਿਹੜੇ ਮਹੇਸ਼ ਸ਼ਰਮਾ ਜੀ ਗੱਲ ਕਰ ਰਹੇ ਸੀ ਜਾਂ ਜਿਹੜੇ ਹਾਈਕੋਰਟ ਦਾ ਹਵਾਲਾ ਦੇ ਰਹੇ ਸੀ ਉਹਨੇ ਸੰਕੇਤ ਇੱਧਰ ਹੀ ਕੀਤੇ ਨੇ ਲੇਕਿਨ ਇਹ ਗੱਲ ਜ਼ਰੂਰੀ ਹੈ ਕਿ ਕੋਈ ਨਾ ਕੋਈ ਕਾਨੂੰਨ ਬਾਰੇ ਵੀ ਸੋਚਣਾ ਚਾਹੁੰਦਾ ਚਾਹੀਦਾ ਸਾਡੇ ਦੇਸ਼ ਦੇ ਵਿੱਚ ਪਰ ਬਹੁਤ ਕੁਛ ਹਾਲੇ ਤਾਂ ਜਿਹੜਾ ਹੈ ਮੈਨੀਫੈਸਟੋ ਲੀਗਲ ਡਾਕੂਮੈਂਟ ਵੀ ਬਣਿਆ ਤੇ ਬਹੁਤ ਸਾਰੀਆਂ ਗੱਲਾਂ ਹੋਰ ਵੀ ਨੇ ਲੇਕਿਨ ਅੱਜ ਅਸੀਂ ਚਰਚਾ ਕਰ ਰਹੇ ਹਾਂ ਕਿ ਜਿਹੜੇ ਵੀ ਦਲ ਬਦਲੀ ਕਰਕੇ ਦੂਜੇ ਦਲ ਦੇ ਵਿੱਚ ਜਾਂਦੇ ਨੇ ਦੂਜੀ ਪਾਰਟੀ 'ਚ ਜਾਂਦੇ ਨੇ ਕੀ ਵੋਟਰ ਉਹਨਾਂ ਨੂੰ ਵੋਟ ਪਾਉਣ ਇਹ ਸਾਡਾ ਅੱਜ ਚਰਚਾ ਦਾ ਵਿਸ਼ਾ ਚਰਚਾ ਜਾਰੀ ਰੱਖਣੀ ਆ ਅਸੀਂ ਇੱਕ ਬ੍ਰੇਕ ਲੈਣਾ ਹੁਣ ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਚਰਚਾ ਬ੍ਰੇਕ ਤੋਂ ਬਾਅਦ ਤੁਹਾਡਾ ਫਿਰ ਸਵਾਗਤ। ਕੱਲ ਦੱਸੋ ਜਦੋਂ ਅਸੀਂ ਪਹਿਲੇ ਹਿੱਸੇ ਸੀ ਉਦੋਂ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਨੁਮਾਇੰਦੇ ਐਡਵੋਕੇਟ ਰਾਕੇਸ਼ ਨਾਰੰਗ ਜਦੋਂ ਗੱਲ ਕਰਨ ਲੱਗੇ ਸੀ ਉਹਨਾਂ ਦੀ ਆਵਾਜ਼ ਸਹੀ ਤਰੀਕੇ ਨਾਲ ਸਾਡੇ ਕੋਲ ਨਹੀਂ ਪਹੁੰਚ ਰਹੀ ਸੀ ਹੁਣ ਉਹਨਾਂ ਦੀ ਆਵਾਜ਼ ਠੀਕ ਹੈ ਹੁਣ ਉਹਨਾਂ ਦੀ ਟਿੱਪਣੀ ਲਈਏ ਫਿਰ ਅੱਗੇ ਵਧਾਂਗੇ। ਨਾਰੰਗ ਸਾਹਿਬ
ਵਾਲੀਆ ਸਾਹਿਬ ਮੈਂ ਪਹਿਲਾਂ ਵੀ ਇਹ ਕਹਿ ਰਿਹਾ ਸੀਗਾ ਕਿ ਜਿਹੜਾ ਦਲ ਬਦਲੂ ਸ਼ਬਦ ਹੈ ਇਹ ਸ਼ਬਦ ਠੀਕ ਨਹੀਂ ਆ, ਮੈਨੂੰ ਤੁਹਾਡੇ ਸ਼ਬਦ ਤੇ ਇਤਰਾਜ਼ ਹੈ, ਉਦੋਂ ਮੈਂ ਤੁਹਾਨੂੰ ਐਕਸਪਲੇਨ ਕਰੂੰਗਾ। ਦੇਖੋ ਜਿਹੜਾ ਵੀ ਕੋਈ ਸਿਆਸਤਦਾਨ ਹੈ ਚਾਹੇ MLA ਹੈ ਚਾਹੇ MP ਆ, ਉਹ ਆਪਣੇ ਇਲਾਕੇ ਦਾ ਜਨ ਸੇਵਕ ਹੈ। ਉਹ ਜਨ ਸੇਵਕ ਹੋਣ ਦੇ ਨਾਲ ਉਹ ਆਪਣੇ ਇਲਾਕੇ ਦੀ ਕਿਹੜੀ ਪਾਰਟੀ ਚ ਰਹਿ ਕੇ ਸੇਵਾ ਕਰ ਸਕਦਾ ਆ ਜਾਂ ਆਪਣੇ ਹਲਕੇ ਦੀ ਕਿਵੇਂ ਵਿਕਾਸ ਕਰ ਸਕਦਾ, ਉਹਦਾ ਪ੍ਰੈਰੋਗੇਟਿਵ ਆ। ਤੇ ਜਦੋਂ ਕਿਸੇ ਨੂੰ ਇਹ ਲੱਗੇ ਕਿ ਮੈਂ ਹੁਣ ਜਿਹੜੀ ਪਾਰਟੀ ਦੇ ਵਿੱਚ ਹੈ ਇਹਦੇ ਵਿੱਚ ਮੇਰਾ ਕੋਈ ਫਿਊਚਰ ਨਹੀਂ ਹੈ ਜਾਂ ਮੇਰੀ ਪਾਰਟੀ ਦਾ ਫਿਊਚਰ ਨਹੀਂ ਆ, ਜਾਂ ਇਸ ਪਾਰਟੀ ਦੇ ਲੋਕ ਜਿਹੜੇ ਨੇ ਜਿਹੜੇ ਮੂਲ ਉਹਨਾਂ ਦੇ ਮੁੱਦੇ ਸੀਗੇ ਮੂਲ ਏਜੰਡੇ ਸੀਗੇ ਉਹਨਾਂ ਤੋਂ ਭਟਕ ਗਏ ਆ ਜਾਂ ਇਹ ਪਾਰਟੀ ਲੀਡਰ ਵਿਹੀਨ ਆ, ਤਾਂ ਉੱਥੇ ਆਪਾਂ ਨੂੰ ਐਸੀ ਪਰਿਸਥਿਤੀਆਂ ਦੇਖਣ ਦੇ ਵਿੱਚ ਆਉਂਦੀਆਂ ਨੇ। ਜੇ ਤੁਸੀਂ ਪਿਛਲੇ 2 ਸਾਲ ਦਾ ਇਤਿਹਾਸ ਦੇਖੋ, ਪਹਿਲਾਂ ਕੈਪਟਨ ਸਾਹਿਬ ਆਏ, ਫਿਰ ਜਾਖੜ ਸਾਹਿਬ ਆਏ, ਤੁਸੀਂ ਆਪ ਹੀ ਲੀਡਰਾਂ ਦੇ ਨਾਮ ਗਿਣਾਏ, ਉਹ ਸਾਰੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਐਡਜਸਟ ਹੋਏ। ਹੁਣ ਜਦ ਉਹਨਾਂ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਦੇਖਿਆ ਵੀ ਨਰਿੰਦਰ ਮੋਦੀ ਜੀ ਦੀ ਗਰੰਟੀ ਹੈ, ਲੋਕ ਉਹਨਾਂ ਤੋਂ ਵਿਸ਼ਵਾਸ ਕਰਦੇ ਆ, ਔਰ ਉਹਨਾਂ ਦੇ ਪਾਰਟੀ ਵਿੱਚ ਰਹਿ ਕੇ ਅਸੀਂ ਸਮਾਜ ਦੀ ਸੇਵਾ ਬਿਹਤਰ ਤਰੀਕੇ ਨਾਲ ਕਰ ਸਕਦੇ ਹਾਂ, ਤਾਂ ਕੁਛ ਲੋਕ ਹੋਰ ਵੀ ਆਏ ਜਿਹਨਾਂ 'ਚ ਆਪਾਂ ਸੁਸ਼ੀਲ ਰਿੰਗ, ਔਰ ਮੈਂ ਕਹੂੰਗਾ ਕਿ ਸ਼ੀਤਲ ਅੰਗਰਾਜ ਨੇ ਤਾਂ ਕੁਰਬਾਨੀ ਕੀਤੀ ਆ। ਅੱਜ ਦੀ ਡੇਟ ਦੇ ਵਿੱਚ ਵਾਲੀਆ ਸਾਹਿਬ ਕੋਈ ਆਪਣੀ 1 ਮਹੀਨੇ ਦੀ ਤਨਖਾਹ ਨਹੀਂ ਛੱਡਦਾ, ਉਹਨਾਂ ਨੇ 3 ਸਾਲ ਦੀ ਵਿਧਾਇਕ ਹੀ ਛੱਡਤੀ ਜਿਹਦੇ ਉੱਤੇ ਕੋਈ ਚੈਲੇਂਜ ਨਹੀਂ ਸੀਗਾ। ਤੇ ਤੁਸੀਂ ਉਹ ਅੰਦਾਜ਼ਾ ਲਾਓ ਵੀ ਉਹ ਲੋਕ ਆਪਣੀ ਪਾਰਟੀ 'ਚ ਕਿੰਨੇ ਕੁ ਜ਼ਿਆਦਾ ਦੁਖੀ ਹੋਣਗੇ ਕਿ ਉਹਨਾਂ ਨੂੰ ਇੱਧਰ ਆਉਣਾ ਪਿਆ। ਦੂਸਰਾ ਜਿਹੜਾ ਪੰਜਾਬ ਵਾਲੀ ਜੀ ਦਾ ਸਭ ਤੋਂ ਵੱਡਾ ਕਾਰਨ ਆ ਕਿ ਜਿਹੜਾ ਪੰਜਾਬ ਆ ਇਹਨਾਂ ਦੋਨਾਂ ਪਾਰਟੀਆਂ ਤੋਂ ਦੁਖੀ ਹੋ ਚੁੱਕਾ, ਕਾਂਗਰਸ ਤੋਂ ਆਮ ਆਦਮੀ ਪਾਰਟੀ ਤੋਂ, ਕਿਉਂਕਿ ਇਹਨਾਂ ਨੇ ਦਿੱਲੀ 'ਚ ਸਮਝੌਤਾ ਕਰ, ਆਮ ਆਦਮੀ ਪਾਰਟੀ ਕਾਂਗਰਸ ਨੂੰ ਖਤਮ ਕਰਕੇ ਆਈ ਸੀ, ਪੰਜਾਬ 'ਚ ਵੀ ਕਾਂਗਰਸ ਨੂੰ ਖਤਮ ਕਰਕੇ ਆਇਆ ਸੀ। ਹੁਣ ਜਦੋਂ ਇਹਨਾਂ ਨੇ ਸਮਝੌਤਾ ਕਰ ਲਿਆ ਤਾਂ ਜਿਹੜਾ ਸਹੀ ਲੀਡਰ ਆ ਉਹ ਇਹਨਾਂ ਪਾਰਟੀਆਂ 'ਚ ਨਹੀਂ ਰਹਿ ਸਕਦਾ, ਔਰ ਉਹਨਾਂ ਨੇ ਸਗੋਂ ਸਮਝ ਕੇ ਪਾਰਟੀਆਂ ਨੂੰ ਛੱਡਿਆ। ਔਰ ਕਿਉਂਕਿ ਭਾਰਤੀ ਜਨਤਾ ਐਕਸਪੈਂਡ ਕਰ ਰਹੀ ਹੈ, ਅਸੀਂ ਪਹਿਲਾਂ 3 MP ਲੜਦੇ ਸੀ, ਹੁਣ 13 ਲੜ ਰਹੇ ਹਾਂ, ਤਾਂ ਨਿਸ਼ਚਿਤ ਤੌਰ ਤੇ ਪਾਰਟੀ ਦਾ ਕੁੰਬਾ ਵੀ ਵਧੇਗਾ, ਨਏ ਲੋਕ ਵੀ ਆਣਗੇ। ਇਸ ਕਰਕੇ ਮੈਂ ਤੁਹਾਨੂੰ ਕਹਿ ਰਿਹਾ ਦਲ ਬੁੱਧ ਨੂੰ ਵੀ ਆਪਾਂ ਨੂੰ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਮੇਰੇ ਲੀਡਰਾਂ ਨੂੰ ਸੰਭਾਲ ਨਹੀਂ ਸਕੇ। ਹੁਣ ਤੁਸੀਂ ਮੈਨੂੰ ਦੱਸੋ ਨਰਵਾਲ ਸਾਹਿਬ ਔਰ ਸ਼ਸ਼ੀ ਵੀਰ ਜੀ ਦੀ ਪਾਰਟੀ ਕੀ ਪੰਜਾਬ 'ਚ ਲੋਕ ਕਿ ਅਸੀਂ ਤਾਂ ਇੱਕ ਦੋ ਲੜਦੇ ਸੀ ਸੁਲਾਹ ਕਰਕੇ ਆ ਗਏ ਹਾਂ, ਚਾਹੇ ਪੰਜਾਬ ਦੇ ਵਿੱਚ ਸਮਝੌਤਾ ਇਹਨਾਂ ਦਾ ਓਪਨ ਨਹੀਂ ਆ, ਪਰ ਕਿਉਂਕਿ ਦਿੱਲੀ 'ਚ ਸਮਝੌਤੇ ਨਹੀਂ ਰਹੇ ਆ, ਇਸ ਲਈ ਵੋਟਰ ਬੜਾ ਮਯੂਸ ਆ। ਤੁਸੀਂ ਕਹਿ ਰਹੇ ਕਿ ਵੋਟਰ ਨੂੰ ਦਲ ਬਦਲੂ ਨੂੰ ਵੋਟ ਨਹੀਂ ਪਾਉਣੀ ਚਾਹੀਦੀ, ਵੋਟਰ ਉਹਨਾਂ ਲੋਕਾਂ ਨੂੰ ਹੀ ਵੋਟ ਪਾਏਗਾ, ਲੋਕਾਂ ਨੂੰ ਦੋਨਾਂ ਨੂੰ ਪੰਜਾਬ ਦੀ ਜਨਤਾ ਨਕਾਰੇ। ਆਪਾਂ ਇੱਥੇ ਫਿਰ ਡਿਬੇਟ ਕਰਾਂਗੇ, ਤੁਸੀਂ ਅੱਜ ਇਸ ਗੱਲ ਨੂੰ ਨੋਟ ਕਰ ਲਓ ਭਾਈ, ਠੀਕ ਹੈ ਕਿ ਪੰਜਾਬ ਦੀ ਜਨਤਾ। ਨਾਰੰਗ ਸਾਹਿਬ ਜਿੰਨਾ ਤੁਹਾਨੂੰ ਟਾਈਮ ਬਾਕੀ ਨੂੰ ਮਿਲਿਆ ਤੁਹਾਨੂੰ ਮਿਲ ਗਿਆ, ਹੁਣ ਇੱਕ ਸਵਾਲ ਤੁਹਾਨੂੰ ਹੈ, ਮੰਨ ਲੈਂਦੇ ਹਾਂ ਜਿਹੜਾ ਬੰਦਾ ਆਪਦੀ ਪਾਰਟੀ ਬਦਲਦਾ ਹੈ ਉਹਨੂੰ ਦਲ ਬਦਲੀ ਨਹੀਂ ਕਹਿੰਦੇ, ਦੱਸੋ ਉਹਨੂੰ ਕੀ ਕਹੀਏ? ਨਾਰੰਗ ਸਾਹਿਬ ਬਾਕੀ ਸ਼ਬਦ ਜਿਹੜੇ ਨੇ ਨਾ ਜਿਹੜੇ ਨਿਤੀਸ਼ ਕੁਮਾਰ ਬਾਰੇ ਚੱਲਦੇ ਸੀ ਉਹ ਇਦੋਂ ਡੈਰੋਗੇਟਰੀ ਨੇ, ਪਲਟੀ ਮਾਰ, ਟਪੂਸੀ ਮਾਰ, ਮਗਰ ਲੋਕ ਇਹੋ ਜਿਹੇ ਸ਼ਬਦ ਬੋਲਦੇ ਨੇ। ਤੁਸੀਂ ਤੁਸੀਂ ਸਾਨੂੰ ਕੁਝ ਪਿਆਰੇ ਦਰਸ਼ਕੋ ਤੁਸੀਂ ਸੁਣ ਰਹੇ ਹੋ, ਤੁਸੀਂ ਯੂਟਿਊਬ ਤੇ ਸਾਨੂੰ ਜਾ ਕੇ ਨੀਚੇ ਸਾਨੂੰ ਸੁਜੈਸਟ ਕਰ ਦਿਓ, ਨਾਰੰਗ ਸਾਹਿਬ ਦਾ ਓਬਜੈਕਸ਼ਨ ਹੈ ਕਿ ਜਿਹੜੇ ਬੰਦੇ ਪਾਰਟੀ ਬਦਲਦੇ ਨੇ ਉਹਨਾਂ ਨੂੰ ਦਲ ਬਦਲੂ ਨਾ ਕਹੋ, ਜੋ ਜਾਂ ਤਾਂ ਹਾਂ ਜੀ ਲਓ ਦੱਸੋ ਦੱਸੋ। ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਜਦੋਂ ਜਨਰਲ ਇਲੈਕਸ਼ਨ ਆਉਂਦਾ, ਜਨਰਲ ਇਲੈਕਸ਼ਨ ਦੇ ਵਿੱਚ ਸਪੋਜ਼ ਆਮ ਆਦਮੀ ਪਾਰਟੀ ਕੱਲ੍ਹ ਨੂੰ ਪੰਜਾਬ 'ਚ ਖਤਮ ਹੋ ਜਾਂਦੀ ਆ, ਤੇ ਜਿਹੜਾ ਉਹਨਾਂ ਦਾ ਰਾਜਨੇਤਾ ਉਹਨੇ ਕਿਤੇ ਦਾ ਜਾਣਨਾ, ਇਹਨਾਂ ਦੀ ਪਾਰਟੀ ਵਿੱਚ ਵੀ ਤਾਂ ਲੋਕ ਦੂਸਰੀ ਪਾਰਟੀਆਂ ਤੋਂ ਹੀ ਪਏ ਨੇ। ਆਮ ਆਦਮੀ ਪਾਰਟੀ ਦੇ 2022 ਦੇ ਵਿੱਚ ਪਹਿਲੀ ਵਾਰੀ ਇਹਨਾਂ ਨੇ ਫੁੱਲ ਫਲੇਜ ਇਲੈਕਸ਼ਨ ਲੜੇ, ਤੇ ਜੇ ਪਾਰਟੀ ਕੱਲ ਨੂੰ ਖਤਮ ਹੋ ਜਾਂਦੀ ਕਾਂਗਰਸ ਪਾਰਟੀ ਕੱਲ ਨੂੰ ਪੰਜਾਬ ਖਤਮ ਹੋ ਜਾਂਦੀ ਆ, ਜਿਹੜੇ ਉਹਨਾਂ ਦੇ ਰਾਜਨੇਤਾ ਜੇ ਜਨਰਲ ਇਲੈਕਸ਼ਨ 'ਚ ਦੂਸਰੀ ਪਾਰਟੀ ਸ਼ਿਫਟ ਕਰਦੇ ਨੇ ਉਹਨੂੰ ਦਲ ਬਦਲੂ ਨਹੀਂ ਕਿਹਾ ਜਾਏਗਾ। ਜਿਹੜੀ ਤੁਸੀਂ ਹਿਮਾਚਲ ਦੀ ਗੱਲ ਕਰਦੇ ਹੋ, ਚਲੋ ਹਿਮਾਚਲ ਦੇ ਵਿੱਚ ਜਿਹੜਾ ਉਹ ਠੀਕ ਹੈ, ਸਾਡਾ ਅੱਜ ਦਾ ਮੁੱਦਾ ਇਹ ਨਹੀਂ, ਪਰ ਕਿਉਂਕਿ ਤੁਸੀਂ ਵਕੀਲ ਹੋ ਤੁਹਾਡੀ ਗੱਲ ਅਸੀਂ ਸੁਣ ਲੈਂਦੇ ਹਾਂ, ਤੇ ਮੈਂ ਜਿਹੜਾ ਲੋਕਾਂ ਤੋਂ ਸੁਜੈਸ਼ਨ ਮੰਗ ਲਏ ਤੇ ਆਪਣੇ ਉਹ ਤੇ ਆਪਾਂ ਜਾਂ ਤੁਹਾਡੀ ਗੱਲ ਤੇ ਜਾਂ ਉਹਨਾਂ ਦੀ ਤੇ, ਲੇਕਿਨ ਮੈਂ ਤੁਹਾਨੂੰ ਇਹ ਗੱਲ ਜ਼ਰੂਰ ਕਰਤਾ, ਜਿਹੜਾ ਬੰਦਾ ਚੋਣਾਂ ਦੇ ਵੇਲੇ ਪਾਰਟੀ ਛੱਡ ਕੇ ਦੂਜੇ 'ਚੋਂ, ਜਿਹੜੇ ਤੁਹਾਡੇ ਤੁਸੀਂ ਸ਼ਸ਼ੀਰ ਰਿੰਕੂ ਦੀ ਗੱਲ ਕਰ ਰਹੇ ਹੋ, ਜਦੋਂ ਕਾਂਗਰਸ ਛੱਡ ਕੇ ਇੱਧਰ ਆਇਆ ਸੀ ਉਦੋਂ ਦਲ ਬਦਲੀ ਨਹੀਂ ਕਹਾਂਗੇ ਜਿਮਨੀ ਚੋਣ ਦੇ ਵਿੱਚ, ਹੁਣ ਇੱਧਰ ਆ ਗਿਆ, ਤੇ ਫਿਰ ਜਦੋਂ ਫਿਰ ਇਹ ਵੀ ਦੱਸ ਦਿਓ ਮੋਗਾ ਪ੍ਰਸਤੀ ਕੀ ਹੁੰਦੀ ਹੈ, ਅਸ਼ੋਕ ਤੰਵਰ ਤੁਹਾਡੇ 'ਚ ਆਇਆ, ਇੱਕ ਦਿਨ ਪਹਿਲਾਂ ਰਣਵੀਰ ਜਿੰਦਲ ਆਇਆ ਕੁਰਕਸ਼ੇਤਰਾ ਤੋਂ, ਉਹਨੂੰ ਤੁਸੀਂ ਟਿਕਟ ਦਿੱਤੀ, ਮੋਗਾ ਪ੍ਰਸਤੀ
ਹੋਰ ਕੀ ਹੁੰਦੀ ਹੈ, ਦਲ ਬਦਲਣਾ ਹੋਰ ਕੀ ਹੁੰਦਾ, ਇਹ ਲੋਕ ਦੱਸਣਗੇ। ਮੈਂ ਕਿਉਂ ਚੱਲ, ਮੈਂ ਤਾਂ ਕੋਈ ਪਾਰਟੀ ਦਾ ਬੰਦਾ ਨਹੀਂ, ਮੈਂ ਤਾਂ ਨਿਰਪੱਖ ਟਿੱਪਣੀਕਾਰ ਦੇ ਤੌਰ ਤੇ ਜਿਹੜੇ ਸਾਡੇ ਬੰਦੇ ਬੈਠੇ ਨੇ ਉਹਨਾਂ ਨੂੰ ਕਹਿ ਰਹਿਣਾ, ਉਹ ਵੀ ਟਿੱਪਣੀ ਕਰ ਦੇਣਗੇ। ਸਤਪਾਲ ਸਿੱਧੂ ਸਾਹਿਬ, ਸਿੱਧੂ ਸਾਹਿਬ सब तो वड्डा जिहड़ा साडी जिहड़ी हिंदुस्तान दा कल्चर है या पंजाब दा कल्चर है, उहदे च असीं मैच्योर नहीं हो सके। हाले तक साडी पब्लिक उन्नी मैच्योर नहीं हो सकी, असीं कर नहीं सके या हो नहीं सकी कि असीं लोकतंत्र दा माने समझ सकीए। ਉਹਨਾਂ ਲੋਕਤੰਤਰ ਦੇ ਮਾਨਿਆਂ ਨੂੰ ਨਾ ਸਮਝ ਹੋਣ ਕਰਕੇ ਜਿਹੜੇ ਪੋਲੀਟੀਕਲ ਬੰਦੇ ਨੇ ਉਹ ਆਮ ਲੋਕਾਂ ਦੀਆਂ ਭਾਵਨਾਵਾਂ ਨਾਲ ਇਸ ਤਰ੍ਹਾਂ ਖੇਡਦੇ ਨੇ ਕਿ ਜਿਵੇਂ ਉਹਨਾਂ ਦੀ ਮਰਜ਼ੀ ਆ ਉਵੇਂ ਜ਼ਿਕਰ ਕਰਦੇ ਨੇ। ਉਹਦਾ ਨਤੀਜਾ ਇਹ ਨਿਕਲਦਾ ਕਿ ਲੋਕ ਜਿਹੜੇ ਨੇ ਉਹ ਇੱਕ ਇੰਡੀਵਿਜੁਅਲ ਦੇ ਮਗਰ ਲੱਗ ਜਾਂਦੇ ਨੇ। ਪਾਲਿਸੀ ਉਸ ਜਿਹੜੀ ਪਾਰਟੀ ਆ ਉਹਦੀ ਪਾਲਿਸੀ ਕੀ ਹੈ ਜਾਂ ਉਹਨੇ ਪਾਸਟ ਦੇ ਵਿੱਚ ਕੀਤਾ ਕੀ ਹੈ, ਉਹਨੇ ਸਾਨੂੰ ਕੋਈ ਬੈਨੀਫਿਟ ਦਿੱਤਾ ਕਿ ਨਹੀਂ ਦਿੱਤਾ, ਇਹਨਾਂ ਗੱਲਾਂ ਨੂੰ ਇਗਨੋਰ ਕਰਕੇ ਜਦੋਂ ਇੰਡੀਵਿਜੁਅਲ ਪਿੱਛੇ ਲੱਗ ਜਾਂਦਾ, ਇੰਡੀਵਿਜੁਅਲ ਇਹ ਸਮਝਣ ਲੱਗ ਜਾਂਦਾ ਹੈ ਕਿ ਮੈਂ ਕਿਸੇ ਪਾਰਟੀ 'ਚ ਵੀ ਜਾਵਾਂ ਤੇ ਮੈਂ ਤਾਂ ਜਿੱਤ ਹੀ ਜਾਣਾ। ਔਰ ਜਿਹੜੀਆਂ ਪਾਰਟੀਆਂ ਨੇ ਜਿਹੜੀਆਂ ਉਹਨਾਂ ਨੂੰ ਅਬਜ਼ਰਵ ਕਰਦੀਆਂ ਉਹ ਵੀ ਇਹ ਸਮਝਣ ਲੱਗ ਜਾਂਦੀਆਂ ਕਿ ਜਿਹੜੇ ਬੰਦਾ ਹੈਗਾ ਇਹਦੀ ਫੋਲੋਇੰਗ ਹੈਗੀ ਹੈ, ਇਹ ਫਲਾਣੇ ਬੰਦੇ ਇਹਦੇ ਨਾਲ ਨੇ, ਉਹ ਐਕਚੁਅਲੀ ਬਲਾਈਂਡ ਫੇਥ ਜਿਹੜਾ ਸਾਡੀ ਪਬਲਿਕ ਨੂੰ ਉਹ ਤੋੜਨਾ ਪਊਗਾ। ਪਬਲਿਕ ਨੇ ਸੋਚਣਾ ਪਊਗਾ, ਲੋਕਾਂ ਨੂੰ ਵੋਟਰਾਂ ਨੂੰ ਇਹ ਸੋਚਣਾ ਪਊਗਾ ਕਿ ਜਿਹੜੇ ਬੰਦੇ ਇੱਦਾਂ ਕਰਦੇ ਨੇ, ਜਿਹਨਾਂ ਭਾਵਨਾਵਾਂ ਨਾਲ ਅਸੀਂ ਇਹਨੂੰ ਪਹਿਲਾਂ ਵੋਟਾਂ ਦਿੱਤੀਆਂ ਸੀ, ਜਿਸ ਪਾਰਟੀ 'ਚ ਪਹਿਲਾਂ ਸੀਗਾ ਅਸੀਂ ਉਹਨਾਂ ਭਾਵਨਾਵਾਂ ਨੂੰ ਵੋਟਾਂ ਦਿੱਤੀਆਂ ਸੀ, ਇਹਨਾਂ ਭਾਵਨਾਵਾਂ ਥੋੜ੍ਹੀ ਦਿੱਤੀਆਂ ਸੀ, ਜਿਹੜੀਆਂ ਪਾਲਿਸੀ ਨੂੰ ਥੋੜ੍ਹੀ ਦਿੱਤੀਆਂ ਜਿਹੜੀਆਂ ਪਾਲਿਸੀ 'ਚ ਹੁਣ ਚਲਾ ਗਿਆ। ਤਾਂ ਸੋ ਉੱਥੇ ਪਬਲਿਕ ਨੂੰ ਡਿਸੀਜਨ ਲੈਣਾ ਪਊਗਾ ਕਿ ਇਹ ਬੰਦਾ ਵਾਰ ਵਾਰ ਬਦਲ ਰਿਹਾ, ਕਦੇ ਕਿਤੇ ਜਾ ਰਿਹਾ। ਇਹਦਾ ਮਤਲਬ ਇਹ ਹੈ ਕਿ ਇਸ ਬੰਦੇ ਦੀ ਸੋਚ, ਪੋਲੀਟੀਕਲ ਸੋਚ, ਪੋਲੀਟੀਕਲ ਥਾਟ, ਪੋਲੀਟੀਕਲ ਉਹਦਾ ਵਿਚਾਰ ਇੱਕੋ ਜਿਹਾ ਨਹੀਂ ਹੈਗਾ, ਉਹ ਇਮਬੈਲੈਂਸ ਹੈ, ਉਹ ਬੈਲੈਂਸਡ ਬੰਦਾ ਨਹੀਂ ਹੈਗਾ। ਉਹਦੇ ਪਿੱਛੇ ਵੋਟਰ ਦਾ ਜਾਣ ਨਾਲ ਨੁਕਸਾਨ ਹੁੰਦਾ ਵੋਟਰ ਨੂੰ ਜੀ, ਹਮੇਸ਼ਾ ਵੋਟਰ ਨੂੰ ਚਾਹੀਦਾ ਹੈ ਕਿ ਵੋਟਰ ਅਜਿਹੇ ਬੰਦਿਆਂ ਨੂੰ ਨਕਾਰੇ। ਮੈਂ ਤੁਹਾਨੂੰ ਇੱਕ ਬੜੀ ਇੰਟਰਸਟਿੰਗ ਗੱਲ ਪੁਰਾਣੀ ਸੁਣਾਉਣਾ ਕਿ ਨਿਹਾਲੇ ਵਾਲੀ ਆ MP ਬਣੇ ਸੀਗੇ, ਇੱਕ ਵਾਰੀ ਆਜ਼ਾਦ, ਇੱਕ ਵਾਰੀ ਕਾਂਗਰਸ ਤੋਂ, ਇੱਕ ਵਾਰੀ ਅਕਾਲੀ ਦਲ ਤੋਂ। ਉਹਨਾਂ ਨੂੰ ਕਿਸੇ ਨੇ ਸਵਾਲ ਪੁੱਛ ਲਿਆ ਕਿ ਤੁਸੀਂ ਇਹ ਕੀ ਹਰ ਵਾਰੀ ਬਦਲ ਜਾਣਾ ਤੇ ਹਰ ਵਾਰੀ ਜਿੱਤ ਜਾਣਾ? ਕਹਿੰਦਾ ਮੈਂ ਚੱਲਦੀ ਗੱਡੀ ਦਾ ਸਵਾਰ ਹਾਂ, ਖੜੀ ਦਾ ਨਹੀਂ। ਇਹ ਚੱਲਦੀਆਂ ਗੱਡੀਆਂ ਵੱਲ ਨਹੀਂ ਭੱਜਣ ਵਾਲੇ ਜਿਹੜੇ ਲੋਕ ਨੇ, ਇਹਨਾਂ ਨੂੰ ਪਬਲਿਕ ਰੋਕ ਸਕਦੀ ਹੈ, ਇਹਨਾਂ ਨੂੰ ਵੋਟਰ ਰੋਕ ਸਕਦਾ ਕਿ ਤੁਸੀਂ ਚੱਲਦੀਆਂ ਗੱਡੀਆਂ ਵੱਲ ਨਹੀਂ ਕਿਉਂ ਭੱਜ ਦਿਓ? ਜੇ ਤੁਸੀਂ ਭੱਜੋਗੇ ਅਸੀਂ ਤੁਹਾਨੂੰ ਦੱਸਾਂਗੇ ਵੀ ਕਿਵੇਂ ਭੱਜ ਦਿਓ। ਉਹਨਾਂ ਨੂੰ ਇਸ ਕਰਕੇ ਵੋਟਰ ਨੂੰ ਜਿਹੜਾ ਸਾਡੀ ਜਿਹੜੀ ਸਾਡੀ ਡੈਮੋਕ੍ਰੇਸੀ ਹੈ, ਜੇਕਰ ਅਸੀਂ ਸਾਡੀ ਲੋਕ ਡੈਮੋਕ੍ਰੇਸੀ ਨੂੰ ਬਚਾਉਣਾ ਚਾਹੁੰਦੇ ਨੇ, ਜੇਕਰ ਸਾਡੀ ਡੈਮੋਕ੍ਰੇਸੀ ਨੂੰ ਇੱਕ ਮਜ਼ਬੂਤ ਡੈਮੋਕ੍ਰੇਸੀ ਬਣਾਉਣਾ ਚਾਹੁੰਦੇ ਨੇ, ਚਲੋ ਉਹਨਾਂ ਲੋਕਾਂ ਨੂੰ ਸਿੱਧੂ ਸਾਹਿਬ ਨਾਰੰਗ ਸਾਹਿਬ ਨੇ ਇੱਕ ਸਵਾਲ ਖੜਾ ਕੀਤਾ, ਮੈਂ ਬਾਕੀ ਕੋਲ ਵੀ ਜਾਊਂ ਕਿ ਅਸੀਂ ਅੱਜ ਟਾਈਟਲ ਜਿੱਦਾਂ ਦਲ ਬਦਲੂਆਂ ਨੂੰ, ਇਹਨਾਂ ਨੂੰ ਇਤਰਾਜ਼ ਹੈ ਵੀ ਦਲ ਬਦਲੂ ਸ਼ਬਦ ਠੀਕ ਨਹੀਂ, ਹੋਰ ਕਿਹੜਾ ਸ਼ਬਦ ਹੋ ਸਕਦਾ? ਵਾਲੀਆ ਸਾਹਿਬ, ਦਲ ਦਾ ਮਤਲਬ ਕੀ ਹੁੰਦਾ? ਇੱਕ ਇਕੱਠ, ਦਲ ਕਿਹਾ ਜਾਂਦਾ ਇੱਕ ਇਕੱਠ, ਇੱਕ ਸਮੂਹ। ਤੁਸੀਂ ਇੱਕ ਸਮੂਹ ਨੂੰ ਛੱਡ ਕੇ ਦੂਜੇ ਸਮੂਹ 'ਚ ਜਾਂਦੇ ਹੋ ਤਾਂ ਇਹਦਾ ਮਤਲਬ ਇਹ ਹੈ ਇੱਕ ਦਲ ਨੂੰ ਛੱਡ ਕੇ ਤੁਸੀਂ ਦੂਜੇ ਦਲ 'ਚ ਗਏ ਹੋ। ਦਲ ਦਾ ਮਤਲਬ ਇਹ ਨਹੀਂ ਹੁੰਦਾ ਕਿ ਦਲ ਕੋਈ ਪਾਰਟੀ ਹੈ, ਦਲ ਦਾ ਮਤਲਬ ਹੁੰਦਾ ਇੱਕ ਸਮੂਹ, ਇੱਕ ਦਲ। ਉਹ ਲੜਾਈ ਵਾਸਤੇ ਵੀ ਇੱਕ ਦਲ ਚੱਲ ਸਕਦਾ, ਉਹ ਦੂਜੇ ਪਾਸੇ। ਹੁਣ ਜਦੋਂ ਇੱਕ ਗੱਲ ਸੁਣੋ ਮਰੀ, ਤਾਂ ਦਲ ਬਦਲੂ ਜਿਹੜਾ ਸ਼ਬਦ ਹੈ, ਮੇਰਾ ਖਿਆਲ ਹੈ ਕਿ ਤੁਹਾਡੀ ਵੀ ਸਿੱਧੂ ਸਾਹਿਬ ਕੋਈ ਜਿਹੜੀ ਪ੍ਰੋਬਲਮ ਆ ਰਹੀ ਹੈ, ਪਰ ਮੈਂ ਪਿਆਰੇ ਦਰਸ਼ਕੋ ਕਿਉਂਕਿ ਸਵਾਲ ਉੱਠਿਆ ਸੀ ਇਸ ਕਰਕੇ ਮੈਂ ਕਿਹਾ, ਜੇ ਕਿਸੇ ਵੀ ਪੈਨਲਿਸਟ ਨੇ ਇਹਦੇ ਬਾਰੇ ਕੋਈ ਸੁਜੈਸ਼ਨ ਦੇਣਾ ਹੋਵੇ ਉਹ ਖੁੱਲ੍ਹਾ। ਲੇਕਿਨ ਮੈਂ ਇਹ ਸਮਝਦਾ ਕਿ ਬਾਕੀ ਜਿਹੜੇ ਲੋਕ ਨੇ ਇਹਨਾਂ ਬਾਰੇ ਬਹੁਤ ਡੈਰੋਗੇਟਰੀ ਸ਼ਬਦ ਵਰਤਦੇ ਨੇ। ਮੈਂ ਦੱਸਿਆ ਸੀ ਸਭ ਨੂੰ ਪਤਾ ਨਿਤੀਸ਼ ਕੁਮਾਰ ਨੂੰ ਪਲਟੀ ਮਾਰ ਕਹਿੰਦੇ ਨੇ, ਸਭ ਨੂੰ ਪਤਾ ਵੀ ਪਲਟੀ ਮਾਰ, ਟਪੂਸੀ ਮਾਰ, ਪਤਾ ਨਹੀਂ ਇਦੋਂ ਵੀ ਕਈ ਡੈਰੋਗੇਟਰੀ ਸ਼ਬਦ ਵਰਤੇ ਜਾਂਦੇ ਨੇ। ਅਸੀਂ ਇਹ ਸ਼ਬਦ ਵਰਤਿਆ ਕਿ ਦਲ ਬਦਲਣ ਵਾਲਾ, ਇੱਕ ਪਾਰਟੀ ਬਦਲਣ ਵਾਲਾ, ਉਹਨੂੰ ਅਸੀਂ ਕਹਿੰਦੇ। ਜਿਵੇਂ ਸਿੱਧੂ ਸਾਹਿਬ ਕਹਿ ਰਹੇ ਨੇ, ਜਿਹੜਾ ਵੋਟਰ ਹੈ, ਵੋਟਰ ਬਹੁਤ ਹੈ, ਮੈਂ ਵੋਟਰ ਨੂੰ ਆਪਣੀ ਜ਼ਿੰਮੇਵਾਰੀ ਜਿਹੜੀ ਹੈ ਨਿਭਾਉਣੀ ਚਾਹੀਦੀ ਹੈ। ਹਾਂ, ਜੇ ਵੋਟਰ ਨੂੰ ਬੰਦਾ ਚੰਗਾ ਲੱਗਦਾ ਹੈ ਜਿਵੇਂ ਮਰਜ਼ੀ ਹੈ, ਫਿਰ ਵੋਟਰ ਸੁਪਰੀਮ ਉਹ ਦੇਖੇ। ਖੈਰ, ਮੈਂ ਸਿੱਧੂ ਸਾਹਿਬ ਦੁਬਾਰਾ ਆਊ, ਤੁਹਾਡੀ ਆਵਾਜ਼ ਵਿੱਚੋਂ ਕੱਟ ਜਾਂਦੀ ਹੈ,
तो मैं दोबारा पोलीटिकल पार्टी के ग्राउंड से जाना चाहना जेड़े भी सवाल उन्होंने मन च ने एक दूजे को करना चाहते हैं हूँ उन्होंने खुला है। एडवोकेट शशिवीर शर्मा जी हूँ तुम अपनी गल कह सकते सर पहली गल तो जो वर्ड की गल चल रही दल बदलू ऑलरेडी कानून के लिखा हुआ है वर्ड गलत नहीं है बिल्कुल ठीक वर्ड है। दूसरा हूँ सिस्टम की चल रहा है जो यह पूरा सिस्टम है क्रिएट किने किया है इको पोलीटिकल पार्टी ने इको पोलीटिकल जमात ने दैट इज बीजेपी जो की आई है तोड़ पान हर स्टेटा के कला वाही इतने नहीं है पंजाब च नहीं बाकी स्टेटा ही देखोगे इन्हों के डर के मारे महाराष्ट्र के शिवसेना वर्गी पार्टी ने आपके जो एम एल ए थे वह लुका के रखे होटल के सिमिलर बिहार के इस तरीके होया सो यह करके जी मनी पावर है जी पोलीटिकल पावर है उन्होंने कट्ठे जोड़ तोड़ करके एक सिस्टम रचना चाहते हैं कि कोई भी पोलीटिकल पार्टी कोई भी ओपोजिट पार्टी बचे ही ना इन्होंने खिलाफ इलेक्शन लड़न वास्ते तो उस लड़ी के तहत यह सारे काम करते आ रहे हैं। ਤੁਸੀਂ ਸੈਂਟਰ ਚ ਦੇਖ ਕੇ ਹਟੇ ਹੋ ਵੱਖ ਵੱਖ ਚਾਹੇ ਮੁੱਖ ਮੰਤਰੀਆਂ ਦੀ ਅਰੈਸਟ ਸੀਗੀ ਚਾਹੇ ਹੋਰ ਵਿਸ਼ਾ ਸੀਗਾ ਇਹਨਾਂ ਨੇ ਚਾਹੇ ਅਕਾਊਂਟ ਸੀਜ਼ ਕਰਨ ਤੱਕ ਦੀ ਗੱਲ ਹੈ ਹਰ ਚਾਹੇ ਇਕਨੋਮਿਕਲੀ ਡੀਸਟੈਬਲਾਈਜ਼ ਕਰਨਾ ਹੋਵੇ ਪੋਲੀਟੀਕਲ ਪਾਰਟੀਆਂ ਨੂੰ ਚਾਹੇ ਉਹਨਾਂ ਦੇ ਲੀਡਰਸ਼ਿਪ ਵੱਲੋਂ ਉਹਨਾਂ ਨੂੰ ਖਤਮ ਕਰਨਾ ਹੋਵੇ ਹਰ ਹੱਥਕੰਡਾ ਅਪਣਾ ਰਹੇ ਨੇ ਪਰ ਇਹ ਡੈਮੋਕਰੈਟਿਕ ਵੇ ਦੇ ਨਾਲ ਅਗਰ ਇਲੈਕਸ਼ਨ ਲੜਨ ਲੱਗੇ ਮੁੱਦਿਆਂ ਦੀ ਰਾਜਨੀਤੀ ਹੋਣੀ ਚਾਹੀਦੀ ਹੈ ਕੋਈ ਵੀ ਪੋਲੀਟੀਕਲ ਪਾਰਟੀ ਕੋ ਸਾਡੀ ਪਾਰਟੀ ਹੈ ਮੁੱਦਿਆਂ ਦੀ ਰਾਜਨੀਤੀ ਹੋਣੀ ਚਾਹੀਦੀ ਹੈ ਤੁਸੀਂ ਆਪਦੀ ਕਮਿਟਮੈਂਟ ਨੂੰ ਕੀ ਪੂਰਾ ਕੀਤਾ ਤੇ ਇਹਨਾਂ ਨੇ ਕੀ ਕਮਿਟਮੈਂਟ ਨੂੰ ਪੂਰਾ ਕੀਤਾ ਉਹ ਲੋਕਾਂ ਸਾਹਮਣੇ ਜਾਣਾ ਚਾਹੀਦਾ ਲੋਕਾਂ ਨੂੰ ਵੀ ਉਹ ਸਮਝ ਕੇ ਵੋਟ ਕਰਨੀ ਚਾਹੀਦੀ ਹੈ ਜੀ कोई आइडियालॉजी भी होनी चाहिए है कि विचारधारा तो खत्म ही हो गई मुद्दे मनफी हो गए एक दूजे दे बस एक दूजे के निजी हमले जिन्ना मर्जी साडा चोन कमीशन कही चले तो चोन कमीशन तो होर भी बड़ा कुछ कहता लेकिन पहले तक 543 सीटा से चोणा हुई ने 6 करोड़ रुपया एक जो है लगना है हल्के होर जी सीतारमन निर्मला सीतारमन ने जवाब देता इन्ना पैसा नहीं है कहते मैं चोणी नहीं लड़ते तो इस करके साडा देश जिहड़ा है अजीब किस्म के लोकतंत्र दे विच आना एंटर कर रहा है। निर्मल साहब ਇਹ ਗੱਲ ਜਿਹੜੀ ਨਾਰੰਗ ਸਿੰਘ ਨੇ ਇਤਰਾਜ਼ ਜਤਾਇਆ ਦਲ ਦੇ ਉੱਤੇ ਕਿ ਦਲ ਬਦਲੂ ਨਾ ਕਹੋ ਉਹ ਬਿਲਕੁਲ ਇਹ ਸਹੀ ਜਿਤਾ ਰਹੇ ਨੇ ਕਿਉਂਕਿ ਭਾਜਪਾ ਦਾ ਦਲ ਹੈ ਹੀ ਨਹੀਂ ਦਲ ਤਾਂ ਉਹ ਹੁੰਦਾ ਹੈ ਕਿ ਜਦੋਂ ਲੋਕਾਂ ਦਾ ਸਮੂਹ ਤੁਰਦਾ ਹੈ ਲੋਕਾਂ ਦੇ ਹਿੱਤਾਂ ਲਈ ਤੁਰਦਾ ਹੈ ਜਿਵੇਂ ਕਿ ਪਹਿਲਾਂ ਕਿਤੇ ਅਕਾਲੀ ਦਲ ਹੁੰਦਾ ਸੀ ਕਾਂਗਰਸ ਹੈਗੀ ਹੈ ਔਰ ਉਹ ਦਲ ਜਦੋਂ ਬਣਦੇ ਨੇ ਉਹ ਸੋਚਦੇ ਨੇ ਕਿ ਅਸੀਂ ਆਪਣੀ ਪਾਰਟੀਕਲ ਦੇ ਏਜੰਡੇ ਕੀ ਨੇ ਸਾਡੇ ਜਿਹੜੇ ਨੇ ਸਾਡਾ ਇੱਕ ਸੰਵਿਧਾਨ ਕੀ ਹੈਗਾ ਪਾਰਟੀਆਂ ਦਾ ਸਾਡੀ ਸੋਚ ਕੀ ਹੈਗੀ ਹੈ ਸਾਡੀ ਵਿਚਾਰਧਾਰਾ ਕੀ ਹੈਗੀ ਹੈ ਹੁਣ ਇਸ ਟਾਈਮ ਜਿਹੜੀ ਹੈ ਭਾਜਪਾ ਦੀ ਤਾਂ ਕੋਈ ਵਿਚਾਰਧਾਰਾ ਰਹਿ ਨਹੀਂ ਗਈ ਹੁਣ ਇਹ ਦਲ ਤੇ ਦਲਾਲ ਦੇ ਵਿੱਚ ਫਰਕ ਨਹੀਂ ਕਰ ਪਾ ਰਹੇ ਕਿ ਅਸੀਂ ਦਲ ਬਣਾਈਏ ਜਾਂ ਦਲਾਲਗਿਰੀ ਕਰੀਏ ਉਹ ਚੀਜ਼ ਨੇ ਅੱਜ ਜਿਹੜਾ ਭਾਜਪਾ ਨੂੰ ਪੰਜਾਬ ਦੇ ਵਿੱਚ ਹਾਸ਼ੀ ਦੇ ਉੱਤੇ ਪਹੁੰਚਾਤਾ ਹੋਇਆ ਤੁਸੀਂ ਮੈਨੂੰ ਇੱਕ ਚੀਜ਼ ਦੱਸੋ ਕਿ ਅੱਜ ਭਾਜਪਾ ਕਹਿ ਰਹੀ ਹੈ ਕਿ ਅਸੀਂ ਜਿਹੜੇ ਕਿ ਸਾਡੇ ਵਿੱਚ ਬੰਦੇ ਸ਼ਾਮਿਲ ਹੋ ਰਹੇ ਨੇ ਅਸੀਂ ਗਾਹ ਜਾ ਰਹੇ ਨੇ ਭਾਜਪਾ ਬਹੁਤ ਵਧੀਆ ਕਰ ਰਹੀ ਹੈ ਪੰਜਾਬ ਦੇ ਲੋਕਾਂ ਨੂੰ ਦੇਖੋ ਬਹੁਤ ਸਾਰੀਆਂ ਪਾਰਟੀਆਂ ਪੋਲੀਟੀਕਲ ਜਮਾਤਾਂ ਦੇ ਵਿੱਚ ਜਿਹੜੇ ਮੁੰਡੇ ਮਿਹਨਤੀ ਸੀਗੇ ਹੁਣ ਜਿੱਦਾਂ ਜਿੱਦਾਂ ਇਹ ਸੀਟਾਂ ਖਾਲੀ ਕਰ ਰਹੇ ਨੇ ਮੁੰਡਿਆਂ ਨੂੰ ਮਿਹਨਤੀਆਂ ਨੂੰ ਮੋਹਰੇ ਆਉਣ ਦਾ ਮੌਕਾ ਮਿਲ ਰਿਹਾ ਨਵੇਂ ਲੀਡਰ ਪਾਰਟੀਆਂ ਦੇ ਵਿੱਚ ਜਿਹੜੇ ਨੇ ਪੁਰਾਣੀਆਂ ਪਾਰਟੀਆਂ ਜਿਹੜੇ ਕਾਇਦਾ ਤੌਰ ਦੇ ਉੱਤੇ ਵਿਚਾਰਧਾਰਾ ਨਾਲ ਪਾਰਟੀਆਂ ਦੀ ਨਾਲ ਜੁੜੇ ਹੋਏ ਨੇ ਉਹ ਮੋਹਰੇ ਆ ਰਹੇ ਨੇ ਤੁਸੀਂ ਪਹਿਲਾਂ ਇਹਨਾਂ ਨੇ ਗੱਲ ਕੀਤੀ ਕੈਪਟਨ ਸਾਹਿਬ ਦੀ ਗੱਲ ਕੀਤੀ ਕੈਪਟਨ ਅਮਰਿੰਦਰ ਸਿੰਘ ਚਲ ਗਿਆ ਮਹਾਰਾਣੀ ਪਰਨੀਤ ਕੌਰ ਚਲੇ ਗਈ ਫਿਰ ਰਾਣਾ ਸੋਢੀ ਦੱਸੋ ਇਹ ਬੰਦਿਆਂ ਨੇ ਕੀਤਾ ਕੀ ਸੀ ਇਹਨਾਂ ਨੇ ਕਾਂਗਰਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਸੀ ਜਿੱਦਣ ਦੇ ਰਾਜਾ ਬੜੰਗੀ ਆਏ ਨੇ ਤੁਸੀਂ ਦੇਖਿਆ ਕਾਂਗਰਸ ਦੇ ਵਿੱਚ ਨਵੇਂ ਚਿਹਰੇ ਨਵਾਂ ਜੋਸ਼ ਤੇ ਨਵੇਂ ਮੁੰਡੇ ਮੋਹਰੇ ਆ ਕੇ ਜਿਹੜਾ ਆਪਣੀ ਜਿਹੜੀ ਕਾਬਲੀਅਤ ਹੈ ਉਹ ਸ਼ੋ ਕਰ ਰਹੇ ਨੇ ਔਰ ਲੋਕਾਂ ਦੇ ਜਿਹੜੇ ਲੋਕਾਂ ਦੇ ਵਿੱਚ ਜਾ ਕੇ ਵਿਚਰ ਰਹੇ ਨੇ ਔਰ ਕਾਂਗਰਸ ਕੈਡਰ ਬੇਸ ਪਾਰਟੀ ਹੈ ਔਰ ਅੱਜ ਵੀ ਤੁਸੀਂ ਦੇਖਿਆ ਹੋਣਾ ਕਾਂਗਰਸ ਦੇ ਵਿੱਚ ਸਾਬਕਾ ਬੰਦੇ ਸ਼ਾਮਲ ਹੋਏ ਨੇ ਜਿਹੜੇ ਪਹਿਲਾਂ ਕਾਂਗਰਸ ਛੱਡ ਕੇ ਗਿਆ ਸੀ ਚਾਹੇ ਉਹ ਸਾਬਕਾ ਕੈਬਨਿਟ ਮੰਤਰੀ ਸੀ ਚਾਹੇ ਉਹ MLA ਸੀ ਔਰ ਉਹਨਾਂ ਨੇ ਇਹ ਗੱਲ ਕਹੀ ਹੈ ਸਾਡੀ ਪਾਰਟੀ ਜਿੱਥੇ ਸਾਡੀ ਸੇਵਾ ਲਾਏਗੀ ਸਾਨੂੰ ਕਹੇਗੀ ਕਿ ਤੁਸੀਂ ਦਰੀਆਂ ਵਿਛਾਓ ਤੁਸੀਂ ਲੋਕਾਂ ਦੇ ਵਿੱਚ ਜਾ ਕੇ ਹੱਥ ਜੋੜੋ ਟਿਕਟ ਲਈ ਨਹੀਂ ਗਏ ਉਹਨਾਂ ਨੂੰ ਟਿਕਟਾਂ ਨਹੀਂ ਦਿੱਤੀਆਂ ਜਾਣੀਆਂ ਕਾਂਗਰਸ ਦੇ ਵਿੱਚ ਅੱਜ ਦੀ ਡੇਟ 'ਚ ਜੇ ਭਾਜਪਾ 'ਚ ਗਏ ਨੇ ਕੀ ਰਵਨੀਕ ਬਿੱਟੂ ਨੂੰ ਟਿਕਟ ਨਹੀਂ ਮਿਲੇਗੀ ਕੀ ਸੁਸ਼ੀਲ ਰਿੰਕੂ ਨੂੰ ਟਿਕਟ ਨਹੀਂ ਮਿਲੇਗੀ ਕੀ ਆਮ ਆਦਮੀ ਪਾਰਟੀ ਰਾਜਕੁਮਾਰ ਚੱਬੇਵਾਲ ਨੂੰ ਟਿਕਟ ਨਹੀਂ ਦੇਗੀ ਜੇ ਨਹੀਂ ਦੇਗੀ ਫਿਰ ਕਹਿ ਸਕਦੇ ਹਾਂ ਇਹ ਜਿਹੜੀ ਇਹਨਾਂ ਨੇ ਦਲ ਦੀ ਗੱਲ ਕੀਤੀ ਹੈ ਦਲ ਤੋਂ ਦਲਾਲੀ ਤੱਕ ਜੇ ਅੱਜ ਭਾਰਤ ਦੇ ਵਿੱਚ ਕਿਸੇ ਰਾਜਨੀਤੀ ਨੂੰ ਪਹੁੰਚਾ ਰਹੀ ਹੈ ਉਹ ਅੱਜ ਭਾਜਪਾ ਪਹੁੰਚਾ ਰਹੀ ਹੈ ਔਰ ਦਲ ਬਦਲੂ ਬਿਲਕੁਲ ਸ਼ਬਦ ਸਹੀ ਹੈ ਜਿਹੜਾ ਬੰਦਾ ਦਲ ਛੱਡ ਕੇ ਜਾਂਦਾ ਦਲ ਬਦਲਦਾ ਉਹਨੂੰ ਦਲ ਬਦਲੂ ਹੀ ਕਿਹਾ ਜਾਏਗਾ ਔਰ ਅਸੀਂ ਧੰਨਵਾਦੀ ਹਾਂ ਕਿ ਪੰਜਾਬ ਦੇ ਵਿੱਚ ਨਵੇਂ ਚਿਹਰੇ ਨਵੇਂ ਮੁੰਡਿਆਂ ਨੂੰ ਮੌਕੇ ਮਿਲਣਗੇ ਨਵੀਂ ਪਨੀਰੀ ਜਿਹੜੀ ਮੋਹਰੇ ਆਏਗੀ ਔਰ ਪੰਜਾਬ ਨੂੰ ਵਧੀਆ ਲੀਡਰਸ਼ਿਪ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਪਾਰਟੀਆਂ ਦੇ ਵਿੱਚੋਂ ਮਿਲੇਗੀ ਜੀ ਜੀ
ਖਰੇ ਦਰਸ਼ਕੋ ਦੇਖੋ ਜਿਹੜਾ ਨਵੇਂ ਚਿਹਰੇ ਨਵੇਂ ਗੱਲ ਵੋਟਰ ਵੀ ਤਾਂ ਨਵੇਂ ਨੇ ਵੋਟਰਾਂ ਨੂੰ ਵੀ ਆਪਣੀ ਭੂਮਿਕਾ ਨਿਭਾਉਣੀ ਚਾਹੀਦੀ ਹੈ ਉੱਧਰ ਵੀ ਆਪਾਂ ਧਿਆਨ ਦੇਈਏ ਉਹਨਾਂ ਨੂੰ ਵੀ ਐਜੂਕੇਟ ਕਰਨ ਦੀ ਲੋੜ ਹੈ ਜਿਹਦੇ ਚ ਅਸੀਂ ਕੋਸ਼ਿਸ਼ ਕਰ ਰਹੇ ਹੈ ਕਿ ਭਾਈ ਜੇ ਤੁਹਾਨੂੰ ਚੰਗੇ ਨਹੀਂ ਲੱਗਦੀ ਇਹ ਪਾਰਟੀ ਬਦਲਣ ਵਾਲੀ ਗੱਲ ਹੈ ਮੌਕਾ ਪ੍ਰਸਤੀ ਤਾਂ ਉਹਨੂੰ ਵੋਟ ਨਾ ਪਾਇਓ ਇਹੀ ਅਸੀਂ ਉਹਨਾਂ ਨੂੰ ਅਵੇਅਰ ਕਰ ਰਹੇ ਬਾਕੀ ਤੁਹਾਡੀ ਮਰਜ਼ੀ ਹੈ ਮਾਲਕ ਨੇ ਹੁੰਦੇ ਨੇ ਜਿਹੜੇ ਵੋਟਰ ਹੁੰਦੇ ਨੇ ਤੇ ਮਾਲਕ ਨੇ ਆਪ ਦੇਖਣਾ ਹੁੰਦਾ ਇਹ ਤੇ ਅਸੀਂ ਚਰਚਾ ਜਾਰੀ ਰੱਖਣੀ ਹੈ ਇੱਕ ਬ੍ਰੇਕ ਹੋਰ ਲੈ ਲਈਏ ਮਿਲ ਜਾ ਬ੍ਰੇਕ ਤੋਂ ਬਾਅਦ ਚਰਚਾ ਬ੍ਰੇਕ ਤੋਂ ਬਾਅਦ ਤੁਹਾਡਾ ਫਿਰ ਸਵਾਗਤ ਭੁੱਲਰ ਸਾਹਿਬ ਸ਼੍ਰੋਮਣੀ ਅਕਾਲੀ ਦਲ ਕਿਵੇਂ ਦੇਖਦੇ ਹੋ ਜੋ ਨਵੇਂ ਨੁਕਤੇ ਉੱਠੇ ਨੇ ਤੁਹਾਡਾ ਹੁਣ ਕੀ ਕਹਿਣਾ ਹੈ ਭੁੱਲਰ ਸਾਹਿਬ ਥੋੜੀ ਵਾਰ ਤੁਹਾਡਾ ਅਨਮਿਊਟ ਕਰੋ ਭੁੱਲਰ ਸਾਹਿਬ ਆਵਾਜ਼ ਨਹੀਂ ਆ ਰਹੀ ਹਰਜੀਤ ਸਿੰਘ ਭੁੱਲਰ ਤੁਹਾਡੀ ਆਵਾਜ਼ ਨਹੀਂ ਆ ਰਹੀ ਤੁਸੀਂ ਆਪਣਾ ਇਹਨੂੰ ਅਨਮਿਊਟ ਕਰੋ ਮਾਈਕ ਨੂੰ ਕਿਤੇ ਬੰਦ ਹੈ ਤੁਹਾਡਾ ਮਾਈਕ ਮੈਂ ਜਾਣਾ ਐਡਵੋਕੇਟ ਨਾਰੰਗ ਸਾਹਿਬ ਨਾਰੰਗ ਸਾਹਿਬ ਹੁਣ ਤੁਸੀਂ ਕੀ ਕਹੋਗੇ ਜੀ ਹੁਣ ਤਾਂ ਸਾਡੇ ਜਿਹੜੇ ਤੁਹਾਡੇ ਕੋ ਪੈਨਲਿਸਟ ਉਹ ਵੀ ਕਹਿੰਦੇ ਨੇ ਸ਼ਬਦ ਸੀ ਤਾਂ ਕੋਈ ਪ੍ਰੋਬਲਮ ਨਹੀਂ ਅੱਗੇ ਵਧੋ ਹੁਣ ਵਾਲੀਆ ਸਾਹਿਬ ਅਗਲੀ ਦਲੀਲ ਵਾਲੀਆ ਸਾਹਿਬ ਮੈਂ ਕਹਿ ਰਿਹਾ ਸੀਗਾ ਕਿ ਮੈਂ ਦੋਨਾਂ ਦੀ ਗੱਲ ਸੁਣੀ ਬੜੇ ਧਿਆਨ ਦੇ ਨਾਲ ਜਿਹੜੀ ਨੈਤਿਕਤਾ ਦੀ ਆਪਾਂ ਗੱਲ ਕਰਦੇ ਸ਼ਸ਼ੀ ਵੀਰ ਜੀ ਦੇ ਕੋਲੋਂ ਤਾਂ ਬਿਲਕੁਲ ਅੱਛੀ ਨਹੀਂ ਲੱਗਦੀ ਇੱਕ ਜ਼ਮਾਨਾ ਹੁੰਦਾ ਸੀਗਾ ਸਿੱਧੂ ਸਾਹਿਬ ਤੁਹਾਨੂੰ ਬਿਹਤਰ ਦੱਸ ਦੇਣਗੇ ਕਿ ਜੇ ਕਿਸੇ ਸਰਕਾਰੀ ਮੁਲਾਜ਼ਮ ਤੇ ਕੋਈ ਝੂਠਾ ਪਰਚਾ ਵੀ ਪੈ ਜਾਂਦਾ ਸੀਗਾ ਤੇ ਜੇ 24 ਘੰਟੇ ਤੋਂ ਵੱਧ ਜਾਂ 48 ਘੰਟੇ ਕਸਟਡੀ ਚ ਰਹਿ ਜਾਂਦਾ ਸੀਗਾ ਤੇ ਆਟੋਮੈਟਿਕਲੀ ਸਸਪੈਂਡ ਹੁੰਦਾ ਸੀਗਾ ਇੱਕ ਮੁਕਦਮੇ ਦੱਸ ਦੇ ਕਸਟਡੀ ਚ ਉਹ ਕਹਿੰਦੇ ਮੈਂ ਨਹੀਂ ਛੱਡੂੰਗਾ ਤੇ ਨੈਤਿਕਤਾ ਦੀ ਲਈ ਨਾ ਕਰਿਆ ਕਰ ਹੁਣ ਗੱਲ ਇਹ ਆ ਵੀ ਨਰਵਾਲ ਸਾਹਿਬ ਵੀ ਕੀ ਵਿਚਾਰੇ ਕਹਿਣ ਕਿਉਂਕਿ ਉਹਨਾਂ ਕੋਲ ਕਹਿਣ ਨੂੰ ਕੁਛ ਨਹੀਂ ਆ ਇਹ ਗੱਲ ਕਰਦੇ ਨੇ ਨਵੇਂ ਬੰਦਿਆਂ ਨੂੰ ਚੋਣਾਂ ਲੜਾਉਣ ਦੀ ਪਰ ਅੱਜ ਦੀ ਡੇਟ ਵਿੱਚ ਵਾਲੀਆ ਸਾਹਿਬ ਨਾ ਤਾਂ ਇਹਨਾਂ ਕੋਲ 13 ਉਮੀਦਵਾਰ ਨੇ ਨਾ ਆਮ ਆਦਮੀ ਪਾਰਟੀ ਕੋਲ ਉਮੀਦਵਾਰ ਨੇ ਔਰ ਇਹਨਾਂ ਦਾ ਡਰ ਆ ਪਹਿਲਾਂ ਹੱਥਾਂ ਦੇ ਵਿੱਚੋਂ ਇੱਕ ਹੱਥ ਚਲਾ ਗਿਆ ਮਾਨ ਸਾਹਿਬ ਦਾ ਹੁਣ ਬਾਕੀ 7 ਹੀ ਰਹਿਣਗੇ ਜਾਂ ਨਹੀਂ ਰਹਿਣਗੇ 5 ਨਵੇਂ ਥੋਲੇ ਆਉਣਗੇ ਤੇ ਇਹੀ ਚਿੰਤਾ ਵੀ ਪਾਰਟੀ ਨੂੰ ਆ ਵੀ ਕੈਂਡੀਡੇਟ ਲਿਆਈਏ ਕਿੱਥੋਂ ਤੇ ਚੋਣਾਂ ਲੜਨੀਆਂ ਤਾਂ ਬੜੀ ਦੂਰ ਆ ਬਾਕੀ ਮੈਂ ਤੁਹਾਡੀ ਇੱਕ ਗੱਲ ਨਾਲ ਸਹਿਮਤ ਆ ਜੋ ਹੋਇਆ ਉਹ ਸਹੀ ਹੋਇਆ ਗਲਤ ਹੋਇਆ ਉਹਦਾ ਫੈਸਲਾ ਵੋਟਰ ਨੇ ਕਿਹਾ ਜਨਾ ਆਦੇਸ਼ ਨਾਲ ਉਹ ਡਾਬ ਦੀ ਜਨਤਾ ਦਾ ਆਦੇਸ਼ ਹੋਏਗਾ ਸਾਨੂੰ ਉਹ ਸਵੀਕਾਰ ਹੈ ਔਰ ਮੇਰਾ ਇਹ ਮੰਨਣਾ ਹੈ ਕਿ ਪੰਜਾਬ ਦੀ ਜਨਤਾ ਦਾ ਦੋਨਾਂ ਤੋਂ ਦੁਖੀ ਹੋ ਕੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਏ ਚਲੋ ਠੀਕ ਹੈ ਜਿਹੜੀ ਗੱਲ ਤੁਸੀਂ ਕੀਤੀ ਤਾਂ ਉਹਨਾਂ ਨੇ ਜਿਤਾਉਣਾ ਹਰਾਉਣਾ ਲੇਕਿਨ ਤੁਹਾਡੇ ਨਾਲ ਸਹਿਮਤ ਹੋ ਸਕਦੇ ਆ ਕਿ ਵੋਟਰ ਨੇ ਫੈਸਲਾ ਕਰਨਾ ਭੁੱਲਰ ਸਾਹਿਬ ਜੇ ਤੁਹਾਡੀ ਆਵਾਜ਼ ਆ ਗਈ ਤੁਸੀਂ ਆਪਣੀ ਗੱਲ ਕਰ ਸਕਦੇ ਹੋ ਵਾਲੀਆ ਸਾਹਿਬ ਆਵਾਜ਼ ਆ ਰਹੀ ਹੈ ਹਾਂਜੀ ਆ ਗਈ ਹੁਣ ਵਾਲੀਆ ਸਾਹਿਬ ਅੱਜ ਤੁਹਾਡੇ ਸਿਸਟਮ ਚ ਪ੍ਰੋਬਲਮ ਹੈ ਸਾਡੇ ਕਿਸੇ ਦੇ ਸਿਸਟਮ ਪ੍ਰੋਬਲਮ ਨਹੀਂ ਹੈਗੀ ਜੀ ਪ੍ਰੋਬਲਮ ਆ ਰਹੀ ਹੈ ਔਰ ਇਸ ਕਰਕੇ ਕਦੀ ਕਿਸੇ ਦੀ ਆਵਾਜ਼ ਨਹੀਂ ਹੋਣੀ ਤੁਸੀਂ ਆਪਣਾ ਹਾਂਜੀ ਹਾਂ ਦੂਸਰੀ ਗੱਲ ਅੱਜ ਅਗਰ ਪੰਜਾਬ ਦੇ ਵਿੱਚ ਕੋਈ ਲੀਡਰ ਕਿਸੇ ਪਾਰਟੀ ਦਾ ਅਗਰ ਲੋਕਾਂ ਦੇ ਵਿੱਚ ਵਿਚਰ ਰਿਹਾ ਤੇ ਸਵਾਏ ਸੁਖਬੀਰ ਬਾਦਲ ਤੋਂ ਕੋਈ ਨਹੀਂ ਘੁੰਮ ਰਿਹਾ ਨਾ ਭਗਵੰਤ ਮਾਨ ਕਿਉਂ ਤੇ ਦਿੱਲੀ ਬੀਜੀ ਨੇ ਤੇ ਹੁਣ ਉਹ ਕਿਸੇ ਹੋਰ ਪਾਸੇ ਬੀਜੀ ਹੋ ਗਏ ਮੈਂ ਸਾਡੇ ਆਮ ਆਦਮੀ ਪਾਰਟੀ ਦੇ ਪ੍ਰਵਕਤਾ ਨੂੰ ਵਧਾਈ ਦਿੰਦਾ ਹੈ ਵੀ ਡੰਨੀ ਪਰੀ ਆਈ ਹੈ ਉਹਨਾਂ ਦੇ ਪਰ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਵੀ ਜੇ ਕਿਤੇ ਕਿਸੇ ਸਿਵਲ ਹਸਪਤਾਲ ਜਾਂ ਕਿਸੇ ਡਿਸਪੈਂਸਰੀ ਜਾਂ ਜਿਹੜੀ ਇਹਨਾਂ ਦੀ ਮਹਿਲਾ ਮਹਿਲਾ ਕਲੀਨਿਕਾਂ ਖੁੱਲੀਆਂ ਹੋਈਆਂ ਆਮ ਆਦਮੀ ਕਲੀਨਿਕ ਜਿਹੜੀ ਹੈ ਕਿਤੇ ਉੱਥੇ ਹੁੰਦਾ ਇਹ ਕੰਮ ਤਾਂ ਜ਼ਿਆਦਾ ਵਧੀਆ ਸੀਗਾ 40 ਨਾ ਲੈ ਕੇ ਜਾਂਦੇ ਜਿਹਦਾ ਇੱਕ ਵਧੀਆ ਮੈਸੇਜ ਮਿਲਦਾ ਬਾਕੀ ਜਨਤਾ ਨੂੰ ਵੀ ਵੀ ਅਸੀਂ ਦੇਖੋ ਜੀ ਸਾਡੇ ਜਿਹੜੇ ਮਹੱਲਾ ਕਲੀਨਿਕ ਨੇ ਜਿਹੜੇ ਆਮ ਆਦਮੀ ਕਲੀਨਿਕ ਨੇ ਵਧੀਆ ਚੱਲ ਰਹੇ ਆ ਵੀ ਚੀਫ ਮਿਨਿਸਟਰ ਦਾ ਵੀ ਤਾਂ ਬੱਚਾ ਉੱਥੇ ਹੋਇਆ ਤੇ ਲੋਕਾਂ ਨੂੰ ਕੀ ਮੈਸੇਜ ਦੇਣਗੇ ਬਾਕੀ ਕਿਸੇ ਪਾਰਟੀ ਦਾ ਕੋਈ ਲੀਡਰ ਅੱਜ ਜਨਤਾ ਦੇ ਵਿੱਚ ਨਹੀਂ ਹੈ ਔਰ ਜਨਤਾ ਜਾਣ ਜੋਗਾ ਵੀ ਨਹੀਂ ਹੈ ਕਿਉਂਕਿ ਜਿਹੜੇ ਸਾਡੇ ਕਾਂਗਰਸ ਦੇ ਲੀਡਰ ਨੇ ਉਹਦਾ ਤਾਂ ਸਵੇਰ ਦਾ ਭਰੋਸਾ ਨਹੀਂ ਵੀ ਉਹ ਕਿੱਧਰ ਨੂੰ ਚਲੇ ਜਾਣੇ ਤੇ ਆਮ ਆਦਮੀ ਜਿਹੜੀ ਪਾਰਟੀ ਹੈ ਉਹ ਤੇ ਆਪ ਲੱਭਦੀ ਫਿਰਦੀ ਹੈ ਵੱਡੇ ਵੱਡੇ ਘਰਾਂ ਦੇ ਕਾਕੇ ਅੱਜ ਇਹਨਾਂ ਨੂੰ ਸ਼ੋਭਾ ਦਿੰਦੇ ਆ ਵੀ ਹਾਂ ਉਹਨਾਂ ਨੂੰ ਦੇਣੀ ਹੈ ਕਿਉਂਕਿ 5 ਰਾਜ ਸਭਾ ਦੀਆਂ ਸੀਟਾਂ ਉਹ ਵੀ ਵੱਡੇ ਕਾਕਿਆਂ ਨੂੰ ਦਿੱਤੀਆਂ ਗਈਆਂ ਆਹ ਜਿਹੜੀਆਂ ਹੁਣ 8 ਦਿੱਤੀਆਂ ਸੀਗੀਆਂ ਉਹ ਵੀ ਵੱਡੇ ਕਾਕਿਆਂ ਨੂੰ ਦਿੱਤੀਆਂ ਗਈਆਂ ਕੋਈ ਆਮ ਆਦਮੀ ਜਿਹੜਾ ਹੈ ਕੋਈ ਆਮ ਜਿਹੜਾ ਪਰਿਵਾਰ ਦਾ ਕੋਈ ਨੌਜਵਾਨ ਸੀ ਉਹਨੇ ਟਿਕਟ ਨਹੀਂ ਦਿੱਤੀ ਗਈ ਜਿੱਦਣ ਰਿੰਕੂ ਨੂੰ ਲੈ ਕੇ ਆਏ ਸੀਗੇ ਇੱਕ ਬਾਏ ਇਲੈਕਸ਼ਨ ਸੀ ਪੰਜਾਬ ਚੋਂ ਇਹਨਾਂ ਨੂੰ ਆਪਣੀ ਪਾਰਟੀ ਚੋਂ ਇੱਕ ਵੀ ਵਲੰਟੀਅਰ ਨਹੀਂ ਲੱਭਿਆ
ਤੇ ਰਿੰਕੂ ਨੂੰ ਇਹਨਾਂ ਨੇ ਐਕਸਪੋਰਟ ਕਰ ਲਿਆ ਜੀ। ਤੇ ਅੱਜ ਉਹ ਡਾਕਾ ਕੇ ਹੋਰ ਨੇ ਮਾਰ ਲਿਆ, ਚੋਰਾਂ ਨੂੰ ਮੋਰ ਪੈ ਗਿਆ ਅੱਜ, ਆਪਣੇ ਬੀਜੇਪੀ ਵਾਲੇ ਲੈ ਗਏ ਉਹਨੂੰ ਲੁੱਟ ਕੇ। ਤੇ ਇਹਨਾਂ ਦਾ ਮੇਲਾ ਤੇ ਹੁਣ ਮੈਨੂੰ ਲੱਗਦਾ ਕਿ ਥੋੜੇ ਦਿਨਾਂ ਦਾ ਹੀ ਆ ਆਮ ਆਦਮੀ ਪਾਰਟੀ ਦਾ, ਇਹ ਲੁੱਟਿਆ ਖੁੱਟਿਆ ਜਾਣਾ ਹੈ ਕਿਉਂਕਿ ਬਾਪੂ ਜੀ ਤੇ ਅੰਦਰ ਚਲੇ ਗਏ ਨੇ ਤੇ ਬਾਕੀਆਂ ਦਾ ਨੰਬਰ ਲੱਗੇ ਨੂੰ ਫਿਰਦਾ ਪੰਜਾਬ 'ਚ। केजरीवाल साहब ने राहत दिती है सुरजीत सिंह यादव नाम दे एक पटीशन करता ने पटीशन पाई सी कि ओह मुख्यमंत्री की कुर्सी तो उन्होंने लाया जाए। कोर्ट ने बड़ा नाटकीय अंदाज नाल कहा कि साढ़े कोल केड़ी पावर है, केड़े कानून नाल लाई है सी, ते उहदी पटीशन जिहड़ी खारज कर दिती गई है। सो जो भुल्लर साहब ने जिवें दस्सिया, मैं कहना भी एडी भी गल नहीं है। चलो खैर जिहड़ी गल चल रही है, भुल्लर साहब तुहाडा जिहड़ा पक्ष आ गया, तुसीं आपदे जिहड़े प्रधान साहब पंजाब यात्रा ते लिखे ने उहनां दी गल कर ली, लेकिन मुद्दे ते जिहड़ी गल जिवें अखीर च कहा है नारंग साहब ने, वोटर ही फैसला करनगे, अल्टीमेटली फैसला तो वोटर दे आउणा है। देखो जिहड़ा इहनूं दर बदली कह लो कुछ कह लो, इट्स ए स्टिग्मा ऑन अवर डेमोक्रेटिक सिस्टम। ए स्टिग्मा जिहड़ा बंदा दल बदल के जा रहा उहदे ते भी है, ए स्टिग्मा जिहड़ी रेसिपिएंट पार्टी है उहदे ते भी है। इलेक्शन तो पहला वो जो दूजे लीडर रिसीव करता है, इट मीनस उस आप दे जेडे हुण तक दे लीडर ने उन्होंने उत्ते यकीन नहीं है। और यह स्टिगमा जेडे विनेबिलिटी के हिसाब के नाल मतलब लैन की कोशिश की जा रही है, यह स्टिगमा उन्होंने भी है जेडे सील गऊ वगू नवा जिहड़ा दिता है आगू है वह झोला चक के फिर मतलब गली गली जाणगे। एक स्टिगमा जिहड़ा लगातार चलता जा रहा है, यदा जवाब ठोक के वोटर्स नूं देना चाहिए। और जिहड़ी घट्टो घट रेसीपिएंट पार्टी के जिहड़े मतलब बंदे ने वह यह जरूर देखण भी ये जिहड़ा बंदा आया आइडियालॉजी करके साडी पार्टी च आया जां अपने निजी मुद्दियां करके आया, इस चीज़ नूं विचार के ही मतलब जिहड़ा है कोई इलेक्शन दे विच वोट जां जिहड़ी डेमोक्रेटिक। महेश शर्मा जी तुसीं इक सर्वे होर करवाओ, खास तौर पर भारतीय जनता पार्टी के टकसाली लोगों को लेके नवे बंदे जाते हैं उन्होंने टिकटा भी मिल रही ने, पुराने बंदे जिन्होंने रार सदी शाखा तो लैके पार्टी को बनाया जो ये दो तीन चार तो वध नहीं होंगे सी, जिहड़ी अडवाणी साहब वाजपाई साहब तो पहला दी जिहड़ियां गल्लां ने जां उन्हां वेले दी गल्लां ने उदों बाद अज उन्होंने जिहड़ा जिस तरीके नाल लांभे करके ਜਿਹੜੇ ਮੌਕਾ ਪ੍ਰਸ ਚਲੇ ਜਾਂਦੇ ਨੇ ਪਾਰਟੀ ਚ ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾਂਦੀਆਂ ਨੇ, ਉਹ ਕੀ ਸੋਚਦੇ ਨੇ, ਉਹਨਾਂ ਦੇ ਮਾਨਸਿਕਤਾ ਵੀ ਤਾਂ ਕੋਈ ਹੋਊਗੀ ਵੀ ਸਾਡੀ ਥਾਂ ਤੇ ਆ ਨਵੇਂ ਬੰਦਿਆਂ ਨੂੰ ਦੇਤਾ। ਤੇ ਸ਼ਾਇਦ ਬਹੁਤ ਕੁਛ ਆਪਾਂ ਨੂੰ ਦੇਖਣ ਨੂੰ ਵੀ ਮਿਲ ਰਿਹਾ ਹੈ ਅੱਜ, ਕਿਉਂਕਿ ਮੁੱਦਾ ਨਹੀਂ, ਪਰ ਤੁਸੀਂ ਜੇ ਕਰੋਗੇ ਤਾਂ ਆਪਾਂ ਇਹ ਤੇ ਵੀ ਕਦੇ ਚਰਚਾ ਕਰਾਂਗੇ। ਅਖੀਰ ਦੇ ਵਿੱਚ ਸਤਪਾਲ ਸਿੱਧੂ ਸਾਹਿਬ जी, सिद्धू साहब सो पहले दर्शकों असल दे विच जिहड़ी है ये भी अपने आप च एक बड़ी प्रॉब्लम है, जे सिद्धू साहब की आवाज आउंदी और अपनी गल कर लेंगे। हेलो मैनू जी, वालिया साहब आवाज आ रही है? हाँ जी आ गई, आ गई, करो जी गल। वालिया साहब गल ये है भी इस जिहड़ी नंगा नाच हो रहा है पोलिटिकल पार्टियां दे विच बंदे बदलण वाला, ये कोई अज दा नहीं शुरू तो ही हो रहा है। और इस लाच ने साडे हिंदुस्तान का या साडे पब्लिक का बहुत वड्डा नुकसान किया है। और ये पोलिटिकल पार्टियां इत्थों तक चलिया के कह रहे, देखो गल यह है कि जो चंदा इकट्ठा होगा करोड़ा अरबा रुपया चंदा इकट्ठा होगा तो उस चंदे नाल गेमा खेडिया ही जाणगियां। जब तक चंदिया दे विच पारदर्शिता नहीं आउंदी, जब तक इन्हां दे पोलिटिकल पार्टियां जिहड़ियां एजेंडे दिंदियां ने, जिहड़े प्रोग्राम दिंदियां ने, जिवें कोई अपना मैनीफेस्टो बनाउंदियां ने, उहनूं लीगलाइज नहीं किया जाता, जब तक लोग इस गल का प्रेशर नहीं बनाउंदे कि जो तुसीं कह रहे हो सानूं लिखती रूप च दिओ, जां उह इहनां नूं इस दा दा सबक नहीं सिखाउंदे जिहड़े पोलिटिकल बंदे जी। देखो मेरा ख्याल है चाहे सिद्धू साहब की आवाज पूरी तरह नहीं तुहाडे कोल पहुंच रही पहले दर्शकों, पर गल पहुंच गई है कि वोटर की बहुत वड्डी जिम्मेवारी है इस सिस्टम दे विच। जिन्ना चिर वोटर जिहड़ा है
ਉਹ ਆਪਣੀ ਜ਼ਿੰਮੇਵਾਰੀ ਨਹੀਂ ਸਮਝਦਾ। ਬਿਲਕੁਲ ਸਾਨੂੰ ਕੋਈ ਹੱਕ ਨਹੀਂ ਕਿਸੇ ਨੂੰ, ਕਿਉਂਕਿ ਇਹ ਵੀ ਲੋਕਤੰਤਰ ਹੈ, ਚਾਹੇ ਉਹ ਸੀਤਲ ਅੰਗਰਾਲ ਹੈ ਤੇ ਚਾਹੇ ਸ਼ਸ਼ੀਰ ਰੂਪੂ ਹੈ ਤੇ ਚਾਹੇ ਰਵਨੀਤ ਬਿੱਟੂ ਹੈ। ਜੇ ਉਹਨੇ ਪਾਰਟੀ ਬਦਲ ਕੇ ਦੂਜੀ ਚ ਗਿਆ ਤਾਂ ਇਹ ਉਹਦਾ ਆਪਣਾ ਫੈਸਲਾ ਹੈ, ਲੇਕਿਨ ਤੁਸੀਂ ਜੋ ਅਬਜ਼ਰਵ ਕਰ ਰਹੇ ਹੋ ਤੁਹਾਨੂੰ ਪਤਾ ਹੋਏਗਾ ਕਿ ਉਹਨੂੰ ਬਾਂਬ ਰੋੜ ਕੇ ਲੈ ਕੇ ਗਏ ਨੇ, ਉਹ ਆਪਣੀ ਮਰਜ਼ੀ ਨਾਲ ਗਿਆ, ਉਹ ਕਿਸੇ ਖਾਸ ਮਕਸਦ ਨਾਲ ਗਿਆ ਜਿਹਦੇ ਚ ਜਿਹਨੂੰ ਮੈਂ ਹੁਣੇ ਦੱਸ ਕੇ ਮੌਕਾ ਪ੍ਰਸਤੀ ਉਹਨੇ ਕੀਤੀ ਹੈ। ਜਿਵੇਂ ਸਿੱਧੂ ਸਾਹਿਬ ਨੇ ਕਿਹਾ ਸੀ ਚਾਂਦੀ ਗੱਡੀ ਦੇ ਸਵਾਰ ਨੇ, ਤੇ ਜੇ ਤਾਂ ਉਹ ਚਾਂਦੀ ਗੱਡੀ ਚ ਡੁੱਬਦੇ ਜਹਾਜ਼ ਚੋਂ ਜੰਪ ਮਾਰਦੇ ਨੇ ਫਿਰ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ। ਜੇ ਤੁਸੀਂ ਸਮਝਦੇ ਹੋ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਕਿਸੇ ਨੁਮਾਇੰਦੇ ਦੀ ਕੋਈ ਆਪਣੀ ਆਈਡੀਆਲੋਜੀ ਹੋਣੀ ਚਾਹੀਦੀ ਹੈ, ਵਿਚਾਰਧਾਰਾ ਹੋਣੀ ਚਾਹੀਦੀ ਹੈ, ਸਿਧਾਂਤ ਹੋਣਾ ਚਾਹੀਦਾ, ਕੋਈ ਮੁੱਦਿਆਂ ਦੀ ਰਾਜਨੀਤੀ ਹੋਣੀ ਚਾਹੀਦੀ ਹੈ, ਫਿਰ ਤੁਸੀਂ ਉੱਧਰ ਪਾਓ ਵੋਟ। ਤੇ ਜੇ ਤੁਹਾਨੂੰ ਲੱਗਦਾ ਹੈ ਕਿ ਬਹੁਤ ਕੁਛ ਜਿਸ ਤਰ੍ਹਾਂ ਦਾ ਅੱਜ ਚੱਲ ਰਿਹਾ ਸਾਡੇ ਸਿਸਟਮ ਦੇ ਵਿੱਚ, ਇਹਦੇ ਚ ਦੇਸ਼ ਨੂੰ, ਦੇਸ਼ ਦੀਆਂ ਲੋਕਤੰਤਰਿਕ ਸੰਸਥਾਵਾਂ ਨੂੰ ਨੁਕਸਾਨ ਹੋ ਰਿਹਾ ਹੈ, ਤੇ ਜਾਂ ਅਸੀਂ ਇਹ ਆਸ ਕਰੀਏ ਕਿ ਚੋਣ ਕਮਿਸ਼ਨ ਕੁਛ ਕਰੂ, ਜਾਂ ਅਸੀਂ ਇਹ ਆਸ ਕਰੀਏ ਕਿ ਕੋਈ ਕਾਨੂੰਨ ਬਣੋ, ਉਹ ਵੀ ਉਦੋਂ ਬਣੂ ਜਦੋਂ ਲੋਕ ਮੰਗਣਗੇ, ਸਿਵਲ ਸੁਸਾਇਟੀ ਇਕੱਠੀ ਹੋ। ਦੋ ਤਿੰਨ ਗੱਲਾਂ ਬਹੁਤ ਜ਼ਰੂਰੀ ਨੇ। ਬਹੁਤ ਵਾਰ ਗੱਲ ਉੱਠਦੀ ਹੈ ਇਲੈਕਸ਼ਨ ਦੇ ਦਿਨਾਂ ਚ ਕਿ ਜਿਹੜਾ ਚੋਣ ਮਨੋਰਥ ਪੱਤਰ ਹੈ, ਜਿਹੜਾ ਮੈਨੀਫੈਸਟੋ ਹੈ, ਇਹ ਲੀਗਲ ਡਾਕੂਮੈਂਟ ਹੋਣਾ ਚਾਹੀਦਾ ਹੈ। ਜੋ ਪਾਰਟੀਆਂ ਵਾਅਦੇ ਕਰਦੀਆਂ ਨੇ ਉਹ ਪੂਰਾ ਕਰਨਾ ਉਹਨਾਂ ਦੀ ਜ਼ਿੰਮੇਵਾਰੀ ਹੋਵੇ, ਜੋ ਕਹਿੰਦੀਆਂ ਨੇ ਫੰਡ ਕਿੱਥੋਂ ਲੈ ਕੇ ਆਉਣੇ ਨੇ ਇਹ ਉਹਨਾਂ ਨੂੰ ਦੱਸਣਾ ਜ਼ਰੂਰੀ ਹੋਵੇ। ਇੱਕ ਇਹ, ਦੂਜਾ ਇਹ ਵੀ ਹੋਵੇ ਕਿ ਪਾਰਟੀ ਜੇ ਕੋਈ ਬੰਦਾ ਛੱਡਣੀ ਚਾਹੁੰਦਾ ਛੱਡ ਦੇ, ਕਿਉਂਕਿ ਉਹ ਪਾਰਟੀ ਛੱਡ ਕੇ ਨਵੀਂ ਪਾਰਟੀ ਜਾਣਾ ਚਾਹੁੰਦਾ, ਤੇ ਉਹਦੇ ਲਈ ਜਿਵੇਂ ਮਹੇਸ਼ ਸ਼ਰਮਾ ਜੀ ਨੇ ਕਿਹਾ ਕੋਈ ਕੂਲਿੰਗ ਆਫ ਪੀਰੀਅਡ ਹੋਵੇ, ਸਾਲ, ਦੋ ਸਾਲ, ਤਿੰਨ ਸਾਲ। ਇੱਥੇ ਤਾਂ ਹਾਲਾਤ ਹੀ ਬੜੇ ਅਜੀਬ ਬਣ ਗਏ। ਹੁਣ ਬੰਗਾਲ ਦੇ ਵਿੱਚ ਇੱਕ ਸਾਬਕਾ ਹਾਈ ਕੋਰਟ ਦਾ ਜੱਜ ਇਲੈਕਸ਼ਨ ਲੜ ਰਿਹਾ, ਤੇ ਜੇ ਜੱਜ ਆਇਆ ਇਲੈਕਸ਼ਨ ਲੜਨ ਲੱਗਣਗੇ ਤਾਂ ਉਹਨਾਂ ਤੇ ਸਵਾਲ ਉੱਠੂਗਾ ਕਿ ਰਿਟਾਇਰਮੈਂਟ ਤੋਂ ਪਹਿਲਾਂ ਜਿਹੜੇ ਫੈਸਲੇ ਹੁੰਦੇ ਨੇ, ਤੇ ਜੇ ਕੋਈ ਜੱਜ ਜਾ ਕੇ ਜਿਹੜਾ ਰਾਜ ਸਭਾ ਚ ਮੈਂਬਰ ਬਣਨਾ ਹੈ ਉਹਨੇ ਉਦੋਂ ਪਹਿਲਾਂ ਫੈਸਲੇ ਕੀ ਦੇਣੇ ਨੇ। ਹੁਣ ਮੈਨੂੰ ਤਾਂ ਹੈਰਾਨੀ ਹੁੰਦੀ ਹੈ, ਮੈਂ ਤਾਂ ਉਦੋਂ ਵੀ ਕਿਹਾ ਸੀ ਜਦੋਂ ਜੇ ਜੇ ਸਿੰਘ ਨੇ ਪਟਿਆਲਾ ਤੋਂ ਇਲੈਕਸ਼ਨ ਲੜੀ ਸੀ, ਆਰਮੀ ਚੀਫ ਰਹਿ ਕੇ ਬੰਦਾ ਇੱਥੇ ਇਲੈਕਸ਼ਨ ਲੜ ਰਿਹਾ, ਪਾਵਰ ਤਾਂ ਆਖਰ ਤੁਸੀਂ ਜੇ ਪਾਵਰੀ ਸਾਰੀ ਜ਼ਿੰਦਗੀ ਪਾਵਰੀ ਤਾਂ ਲਈ ਸੀ। ਆਹੋ ਸਾਡੇ ਏਅਰਫੋਰਸ ਦੇ ਜਿਹੜੇ ਮੁਖੀ ਦੇ ਸਾਬਕਾ, ਉਹਨਾਂ ਨੇ ਪਾਰਟੀ ਜੁਆਇਨ ਕੀਤੀ ਹੈ, ਪਹਿਲਾਂ ਬੀ ਕੇ ਸਿੰਘ ਨੇ ਕੀਤੀ ਸੀ। ਕੋਈ ਨਾ ਕੋਈ ਕੁਛ ਤਾਂ ਹੋਣਾ ਚਾਹੀਦਾ ਹੈ ਕਿ ਬਈ ਜਿਹੜਾ ਬੰਦਾ ਵੱਡੀ ਪੋਸਟ ਤੋਂ ਰਿਟਾਇਰ ਹੁੰਦਾ ਹੈ ਉਹ ਕਿੰਨੇ ਸਾਲ ਬਾਅਦ ਪਾਰਟੀ ਜੁਆਇਨ ਕਰੇ, ਕਿੰਨੇ ਸਾਲ ਉਹਨੂੰ ਟਿਕਟ ਨੂੰ ਮਿਲੂ, ਕਿੰਨੇ ਸਾਲ ਉਹ ਰਾਜ ਸਭਾ ਚ ਨਹੀਂ ਜਾਊ, ਕੁਛ ਨਾ ਕੁਛ ਤਾਂ ਐਸਾ ਹੋਣਾ ਚਾਹੀਦਾ, ਇਹਦੇ ਬਾਰੇ ਸੋਚਣਾ ਚਾਹੀਦਾ। ਜਿਵੇਂ ਅੱਜ ਅਸੀਂ ਸੋਚ ਰਹੇ ਹਾਂ, ਜਿਹੜੇ ਬੰਦੇ ਪਾਰਟੀਆਂ ਬਦਲ ਰਹੇ ਨੇ ਇਹ ਉਹਨਾਂ ਦਾ ਹੱਕ ਹੈ, ਤੇ ਤੁਹਾਡਾ ਹੱਕ ਹੈ ਕਿ ਉਹਨਾਂ ਨੂੰ ਵੋਟ ਦੇਣੀ ਹੈ ਜਾਂ ਨਹੀਂ ਦੇਣੀ। ਵੋਟ ਉਹਨਾਂ ਨੂੰ ਦੇਣੀ ਹੈ, ਪਾਰਟੀ ਨੂੰ ਦੇਣੀ ਹੈ, ਪਾਰਟੀ ਦੀ ਵਿਚਾਰਧਾਰਾ ਨੂੰ ਦੇਣੀ ਹੈ। ਜੇ ਪਾਰਟੀ ਦੀ ਵਿਚਾਰਧਾਰਾ ਨੂੰ ਦੇਣੀ ਹੈ ਤਾਂ ਫਿਰ ਤੁਹਾਡੇ ਮਨ ਚ ਖਿਆਲ ਹੋਵੇ, ਜਿਹੜਾ ਬੰਦਾ ਇੱਕ ਸਾਲ ਚ ਤਿੰਨ ਪਾਰਟੀਆਂ ਬਦਲਦਾ ਉਹਦੀ ਕੀ ਵਿਚਾਰਧਾਰਾ ਹੋਊਗੀ। ਬਹੁਤ ਸਾਰੇ ਸਵਾਲ ਛੱਡ ਕੇ ਅੱਜ ਦਾ ਪ੍ਰੋਗਰਾਮ ਸਮਾਪਤ ਕਰ ਰਿਹਾ। ਹੁਣ ਧੰਨਵਾਦ ਕਰਾਂਗੇ ਅੱਜ ਦੇ ਪੈਨਲਿਸਟ ਦਾ, ਸਤਪਾਲ ਸਿੱਧੂ ਸਾਹਿਬ, ਮਹੇਸ਼ ਸ਼ਰਮਾ ਜੀ, ਐਡਵੋਕੇਟ ਸਸ਼ੀਵੀਰ ਸ਼ਰਮਾ ਜੀ, ਜਸਪ੍ਰੀਤ ਸਿੰਘ ਰਵਾਲ ਸਾਹਿਬ, ਸਰਦਾਰ ਹਰਜੀਤ ਸਿੰਘ ਭੁੱਲਰ ਸਾਹਿਬ, ਐਡਵੋਕੇਟ ਰਾਕੇਸ਼ ਨਾਰਾਇਣ ਸਾਹਿਬ, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਆਏ, ਆਪਣੀ ਗੱਲ ਸਾਡੇ ਦਰਸ਼ਕਾਂ ਸਾਹਮਣੇ ਰੱਖੀ। ਪਿਆਰੇ ਦਰਸ਼ਕੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਕੱਲ ਸਵੇਰੇ 8:40 ਖਬਰ ਤੇ ਨਜ਼ਰ ਰਜਿੰਦਰ ਵਾਲੀਆ ਸ਼ੋਅ ਚ ਕਰਦੇ ਹਾਂ ਮੁਲਾਕਾਤ। ਬਹੁਤ ਬਹੁਤ ਸ਼ੁਕਰੀਆ। ਚਰਚਾ।